ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube ਚੈਨਲ ਜੀਕੇ ਅਕੈਡਮੀ ਪੰਜਾਬ ਦੇ ਵਿੱਚ। ਅੱਜ ਆਪਾਂ ਤੁਹਾਡੇ ਲਈ ਜੋ PSSB ਕਲਰਕ ਦਾ ਟੈਸਟ ਹੋਣਾ ਵਾ, ਠੀਕ ਆ ਜੀ। PSSB 2021 ਦੇ ਵਿੱਚ ਜੋ ਪੋਸਟਾਂ ਨਿਕਲੀਆਂ ਸੀ 3000 ਪਲੱਸ, ਉਹਦੇ ਵਿੱਚ IT ਕਲਰਕ ਅਤੇ ਅਕਾਊਂਟਸ ਕਲਰਕ ਦਾ ਜੋ ਟਾਈਪਿੰਗ ਟੈਸਟ ਹੋਣਾ ਹੈ, ਜੋ ਕਿ ਪੂਰੀ ਸੰਭਾਵਨਾ ਹੈ ਕਿ ਜੁਲਾਈ ਜਾਂ ਅਗਸਤ ਦੇ ਵਿੱਚ ਇਹ ਟਾਈਪਿੰਗ ਟੈਸਟ ਹੋ ਸਕਦਾ ਵਾ। ਉਹਦੇ ਦੌਰਾਨ ਜਿਹੜੇ ਕੈਂਡੀਡੇਟਸ ਨੇ ਕਿਹੜੀਆਂ ਗੱਲਾਂ ਦਾ ਆਪਣਾ ਧਿਆਨ ਰੱਖਣਾ ਵਾ ਤੇ ਕਿਹੜੇ ਉਹਨਾਂ ਨੇ ਗਲਤੀਆਂ ਉੱਥੇ ਟਾਈਪਿੰਗ ਸੈਂਟਰ ਦੇ ਵਿੱਚ ਨਹੀਂ ਕਰਨੀਆਂ, ਆਪਾਂ ਉਹ ਸਾਰਾ ਪੂਰੀ ਡਿਟੇਲ ਦੇ ਵਿੱਚ ਕਰਾਂਗੇ। ਕਿਉਂਕਿ ਉਹਦੇ ਵਿੱਚ ਅਗਰ ਆਪਾਂ ਗੱਲ ਕਰੀਏ ਤਾਂ ਆਪਾਂ ਨੂੰ ਸਿਰਫ ਉਹੀ ਕੈਂਡੀਡੇਟ ਆਪਾਂ ਨੂੰ ਦੱਸ ਸਕਦੇ ਨੇ ਜਿਨ੍ਹਾਂ ਨੇ ਕਿ 2018 ਤੇ 2021 ਦੇ ਵਿੱਚ 2018 ਦੇ ਵਿੱਚ ਜਿਹੜਾ ਟੈਸਟ ਹੋਇਆ ਸੀ ਉਹਦੇ ਵਿੱਚ ਵੀ ਰਾਵੀ ਫੌਂਟ ਦਾ ਯੂਜ਼ ਹੋਇਆ ਸੀ। ਰਾਵੀ ਫੌਂਟ ਦਾ ਯੂਜ਼ ਹੋਇਆ ਸੀ, ਠੀਕ ਆ ਜੀ। ਤਾਂ ਇਹਦੇ ਵਿੱਚ ਜ਼ਿਆਦਾਤਰ ਕੈਂਡੀਡੇਟਸ ਨੇ ਆਪਾਂ ਨੂੰ, ਜੋ ਕਿ ਮੈਂ ਇੱਕ ਵਾਰੀ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ ਲਿਖਿਆ ਸੀ, ਪਾਇਆ ਸੀ ਕਿ ਜਿਹੜੇ ਕੈਂਡੀਡੇਟਸ ਨੇ ਵੀ ਕਿਤੇ ਵੀ ਕੋਈ ਵੀ ਰਾਵੀ ਫੌਂਟ ਦੇ ਵਿੱਚ ਕੋਈ ਟੈਸਟ ਦਿੱਤਾ ਵਾ, ਜਾਂ ਰੀਸੈਂਟਲੀ 2021 ਲੀਗਲ ਕਲਰਕ ਦਾ ਐਗਜ਼ਾਮ ਹੋਇਆ ਸੀ ਉਹਦੇ ਬਾਰੇ ਟੈਸਟ ਦਿੱਤਾ, ਜਾਂ 2018 ਦੇ ਵਿੱਚ ਕੋਈ ਟੈਸਟ ਦਿੱਤਾ ਵਾ ਜਿਹਦੇ ਵਿੱਚ ਕਿ ਰਾਵੀ ਫੌਂਟ ਦਾ ਯੂਜ਼ ਹੋਇਆ ਸੀ, PSSB ਨੇ ਪੇਪਰ ਲਿਆ ਸੀ ਜਾਂ ਕੋਈ ਹੋਰ ਬੋਰਡ ਨੇ ਵੀ ਪੇਪਰ ਲਿਆ ਸੀ ਜਿਹਦੇ ਵਿੱਚ ਕਿ ਰਾਵੀ ਦਾ ਯੂਜ਼ ਹੋਇਆ ਸੀ। ਸੋ ਉਹਦੇ ਬਾਰੇ ਕੁਝ ਕੈਂਡੀਡੇਟਸ ਨੇ ਬਹੁਤ ਵਧੀਆ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਵਾਂ ਕਿ ਕੁਝ ਕੈਂਡੀਡੇਟਸ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ, ਜਿਹਦੇ ਨਾਲ ਕਿ ਆਪਾਂ ਨੂੰ ਇਹ ਪਤਾ ਲੱਗਿਆ ਕਿ ਹਾਂਜੀ ਥੋੜਾ ਬਹੁਤ ਤੁਹਾਨੂੰ ਆਈਡੀਆ ਹੋਏਗਾ ਕਿ ਟਾਈਪਿੰਗ ਸੈਂਟਰ ਦੇ ਵਿੱਚ ਕਿਹੜੀਆਂ ਚੀਜ਼ਾਂ ਤੇ ਤੁਸੀਂ ਫੋਕਸ ਕਰਨਾ ਤੇ ਕਿਹੜੀਆਂ ਚੀਜ਼ਾਂ ਤੁਸੀਂ ਮਤਲਬ ਨਹੀਂ ਕਰਨੀਆਂ ਗੀਆਂ, ਠੀਕ ਆ। ਸੋ ਇਹਦੇ ਵਿੱਚ ਜਸਟ ਆਪਾਂ ਇੱਕ ਰਿਵਿਊ ਲਿਆ ਵਾ, ਇੱਕ ਤਰ੍ਹਾਂ ਨਾਲ ਆਪਾਂ ਇਹਨੂੰ ਰਿਵਿਊ ਕਹਿ ਸਕਦੇ ਹਾਂ। ਕੁਝ ਕੈਂਡੀਡੇਟਸ ਨੇ ਮੈਨੂੰ ਟੈਲੀਗ੍ਰਾਮ ਦੇ ਉੱਤੇ ਮੈਸੇਜ ਵੀ ਕੀਤਾ ਸੀ, ਠੀਕ ਆ ਜੀ। ਕੁਝ ਕੈਂਡੀਡੇਟਸ ਨੇ ਆਪਾਂ ਨੂੰ, ਮੈਂ ਇੱਕ ਪੋਸਟ ਪਾਈ ਸੀ ਆਪਣੇ YouTube ਦੇ ਉੱਤੇ, ਉੱਥੇ ਵੀ ਆਪਣੇ ਕੁਝ ਕੈਂਡੀਡੇਟਸ ਨੇ ਰਿਪਲਾਈ ਕਰਕੇ ਵਧੀਆ ਆਪਣਾ ਸ਼ੇਅਰ ਕੀਤਾ ਵਾ। ਤੇ ਕੁਝ ਮੈਂ YouTube ਤੋਂ ਵੈਸੇ ਵੀ, ਅਗਰ ਆਪਾਂ ਗੱਲ ਕਰੀਏ ਤਾਂ ਪੁਰਾਣਾ 3 ਸਾਲ ਪੁਰਾਣਾ ਕੋਈ ਡਾਟਾ ਜਿੱਥੋਂ ਵੀ ਮੈਨੂੰ ਮਿਲਿਆ ਕਿ ਹਾਂ ਕਿਸੇ ਕਮੈਂਟ ਸੈਕਸ਼ਨ ਦੇ ਵਿੱਚ ਕਿਤੇ ਮੈਂ ਆਪਾਂ ਨੂੰ ਮਿਲਿਆ ਡਾਟਾ ਕਿ ਹਾਂ ਉਹਦੇ ਵਿੱਚ ਕਿਸੇ ਕੈਂਡੀਡੇਟ ਨੇ ਪੇਪਰ ਦੇ ਕੇ ਆਇਆ ਹੋਵੇ ਤੇ ਉਹਦੇ ਵਿੱਚ ਕੋਈ ਉਹਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਹੋਵੇ, ਉਹਦੇ ਟੋਟਲ ਮੈਂ 20-21 ਕੈਂਡੀਡੇਟਸ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ ਵਾਂ। ਸੋ ਤੁਸੀਂ ਸਾਰਿਆਂ ਨੇ ਬਹੁਤ ਚੰਗੀ ਤਰ੍ਹਾਂ ਇਹ ਵੀਡੀਓ ਦੇਖਣੀ ਆ, ਸੋ ਜਿਹਦੇ ਨਾਲ ਕਿ ਤੁਹਾਨੂੰ ਇੱਕ ਆਈਡੀਆ ਹੋਏਗਾ ਕਿ ਪੇਪਰ ਕਿੱਦਾਂ ਦਾ ਹੋਇਆ ਸੀ, ਠੀਕ ਹੈ, ਟਾਈਪਿੰਗ ਟੈਸਟ। ਸੋ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸਬਸਕ੍ਰਾਈਬ ਕਰੋ ਜੀ ਆਪਣੇ ਚੈਨਲ ਨੂੰ, ਠੀਕ ਆ ਜੀ। ਸੋ ਅਗਰ ਤੁਹਾਨੂੰ ਫਾਇਦਾ ਮਿਲ ਰਿਹਾ ਵਾ, ਜੀਕੇ ਦੀ ਆਪਾਂ ਤਿਆਰੀ ਫ੍ਰੀ ਦੇ ਵਿੱਚ ਕਰਵਾ ਰਹੇ ਹਾਂ, ਨਾਲ ਆਪਾਂ PDF ਦੇ ਰਹੇ ਹਾਂ ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ। ਅਗਰ ਤੁਹਾਨੂੰ ਅੱਛਾ ਲੱਗੇ ਤਾਂ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ। ਸੋ ਜੀ ਦੇਖੋ ਜੀ, ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਜੀ ਇਹਨਾਂ ਨੇ ਜੌਬ ਅਪਡੇਟ, ਸੋ ਇਹਨਾਂ ਨੇ, ਮੈਂ ਇੱਕ ਪੋਸਟ ਪਾਈ ਸੀ, ਸੋ ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਐਕਸਪਲੇਨ ਕੀਤਾ ਸਾਰਾ, ਸੋ ਜਿਹਦੇ ਵਿੱਚ ਕਿ ਤੁਹਾਨੂੰ ਬਹੁਤ ਸਾਰੇ ਡਾਊਟ ਕਲੀਅਰ ਹੋ ਜਾਣਗੇ। ਜੌਬ ਅਪਡੇਟ ਬਾਏ ਜਸਪ੍ਰੀਤ, ਠੀਕ ਆ ਜੀ, ਇਹਨਾਂ ਨੇ ਅਪਡੇਟ ਕੀਤਾ ਹੋਇਆ ਵਾ। ਸੋ ਇਹਨਾਂ ਨੇ ਕਮੈਂਟ ਦੇ ਵਿੱਚ ਲਿਖਦੇ ਆ ਜੀ, ਕਹਿੰਦੇ ਜੀ ਐਗਜ਼ਾਮ ਸੈਂਟਰ ਖਰੜ ਸੀ, ਠੀਕ ਹੈ, ਖਰੜ ਇਹਨਾਂ ਦਾ ਐਗਜ਼ਾਮ ਹੋਇਆ ਹੋਏਗਾ। ਸੋ ਟਾਈਪਿੰਗ ਟੈਸਟ ਦੀ ਗੱਲ ਹੋ ਰਹੀ ਆ। ਰੂਮ ਦੇ ਵਿੱਚ 4-5 ਰੋਜ਼ ਸੀਗੀਆਂ ਇਹਨਾਂ ਦੀਆਂ, ਤੇ ਕੀਬੋਰਡ ਥੋੜਾ ਜਿਹਾ ਫਲੈਟ ਸੀ, ਮਤਲਬ ਪੂਰੀ ਤਰ੍ਹਾਂ ਫਲੈਟ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਲੈਪਟਾਪ ਦਾ ਬਿਲਕੁਲ ਫਲੈਟ ਹੁੰਦਾ ਵਾ ਅਗਰ ਆਪਾਂ ਗੱਲ ਕਰੀਏ। ਸੋ ਦੂਸਰੇ ਨਾਲੋਂ ਫਲੈਟ ਸੀਗਾ। ਸੋ ਟਾਈਪਿੰਗ ਸਪੀਡ ਡਿਸਟਰਬ ਨਹੀਂ ਕਰਦੀ ਸੀ, ਜ਼ਿਆਦਾ ਡਿਸਟਰਬ ਨਹੀਂ ਸੀ ਕਰਦੀ, ਕਿਉਂਕਿ ਉਹਨਾਂ ਨੇ ਕਿਹਾ ਕਿ 4-5 ਰੋਜ਼ ਹੀ ਸੀਗੀਆਂ। ਸਿਰਫ ਕਨਸੈਂਟਰੇਟ ਦੀ ਹੋਣਾ ਚਾਹੀਦਾ ਵਾ, ਠੀਕ ਆ। ਸੋ ਕਨਸੈਂਟਰੇਟ ਦੇ ਨਾਲ ਤੁਸੀਂ ਟਾਈਪਿੰਗ ਕਰਨੀ ਆ। ਉੱਥੇ ਸਿੰਬਲ ਅਕੋਰਡਿੰਗ ਟੂ ਟੈਸਟ ਸਭ ਲਈ ਡਿਫਰੈਂਟ ਹੁੰਦੇ ਆ, ਠੀਕ ਆ। ਮਤਲਬ ਜੋ ਸਿੰਬਲ ਆਪਾਂ ਕਰਦੇ ਹੁੰਦੇ ਕਿ ਸਪੈਸ਼ਲ ਸਿੰਬਲ ਆਉਂਦੇ ਨੇ, ਜਿੱਦਾਂ ਕਿ ਮੰਨ ਲਓ ਛੱਛੇ ਪੈਰ ਬਿੰਦੀ ਲਾ ਲਓ, ਹਨਾ, ਜਾਂ ਜਿੱਦਾਂ ਆਪਣੀ ਦੂਸਰੇ ਸਿੰਬਲ, ਕੋਈ ਵੀ ਸਿੰਬਲ ਆਉਂਦਾ ਵਾ, ਮੰਨ ਲਓ ਗੁਰਮੁਖੀ ਸਿੰਬਲ ਹੋਵੇ, ਜਾਂ ਆਪਣਾ ਕੁਐਸਚਨ ਮਾਰਕ ਹੋ ਗਿਆ, ਜਾਂ ਆਪਣਾ ਸੈਮੀ ਕਾਲਮ ਹੋ ਗਿਆ, ਉਹ ਸਾਰਿਆਂ ਦੇ ਉਹਨਾਂ ਨੇ ਕਹਿੰਦੇ ਵੀ ਟਾਈਪਿੰਗ ਟੈਸਟ ਦੇ ਅਕੋਰਡਿੰਗ ਸਾਰਿਆਂ ਦੇ ਵੱਖਰੇ ਆਉਂਦੇ, ਇਦਾਂ ਨਹੀਂ ਕਿ ਇੱਕ ਨੂੰ ਹੀ ਆਉਂਦੇ ਆ। ਬਟ 1-2 ਸਿੰਬਲ ਕੁਝ ਇਦਾਂ ਦੇ ਸਿੰਬਲ ਵੀ ਸੀਗੇ ਜਿਹੜੇ ਕਿ ਹਰ ਇੱਕ ਨੂੰ ਹੀ ਆਏ ਸੀਗੇ, ਮਤਲਬ ਹਰੇਕ ਨੂੰ ਹੀ ਆ ਗਏ ਸੀ। ਸਿਰਫ ਆਪਣੀ ਟਾਈਪਿੰਗ ਤੇ ਧਿਆਨ ਰੱਖੀਏ, ਸਟਾਰਟਿੰਗ ਦੇ ਵਿੱਚ ਕੀਬੋਰਡ ਤੇ ਧਿਆਨ ਨਾਲ ਟਾਈਪਿੰਗ ਸਟਾਰਟ ਕਰੋ। ਸੋ ਮੈਂ ਵੀ ਤੁਹਾਨੂੰ ਪਹਿਲਾਂ ਇੱਕ ਵੀਡੀਓ ਬਣਾਈ ਸੀ, ਮੈਂ ਤੁਹਾਨੂੰ ਕਿਹਾ ਸੀ ਕਿ ਜਦੋਂ ਤੁਸੀਂ ਸਟਾਰਟ ਕਰਨਾ ਮੈਂ ਇੱਕ ਵਾਰੀ, ਉਦੋਂ ਤੁਸੀਂ ਧਿਆਨ ਦੇ ਨਾਲ ਟਾਈਪਿੰਗ ਕਰਨੀ ਆ। ਤਾਂ ਉਸ ਤੋਂ ਬਾਅਦ ਹੌਲੀ ਤੁਸੀਂ, ਉਹਨਾਂ ਨੇ ਲਿਖਿਆ ਜੀ ਪਹਿਲਾਂ ਟਾਈਪਿੰਗ ਧਿਆਨ ਨਾਲ ਸਟਾਰਟ ਕਰੋ, ਫਿਰ ਉਸ ਤੋਂ ਬਾਅਦ ਕੁਝ ਮਤਲਬ 1-2 ਮਿੰਟਾਂ ਬਾਅਦ ਸਪੀਡ ਇਨਕਰੀਜ਼ ਕਰੋ ਵਿਦਾਊਟ ਯੂਜ਼ਿੰਗ ਬੈਕ ਸਪੇਸ, ਕਿਉਂਕਿ ਇੱਕ ਵਾਰ ਤੁਹਾਡਾ ਹੱਥ ਟਿਕ ਜਾਏਗਾ ਨਾ ਥੋੜਾ ਜਿਹਾ, ਜਦੋਂ ਕੀਬੋਰਡ ਚੇਂਜ ਹੁੰਦਾ ਥੋੜਾ ਜਿਹਾ ਤਾਂ 19-21 ਦਾ ਤਾਂ ਫਰਕ ਪੈਂਦਾ ਹੀ ਆ। ਸੋ ਐਂਡ ਹਰੀ, ਫਿਰ ਬਾਅਦ 'ਚ ਤੁਸੀਂ ਤੇਜ਼ ਕਰ ਸਕਦੇ ਹੋ। ਫਿਰ ਇਦਾਂ ਨਹੀਂ ਗਾ ਜ਼ਿਆਦਾ ਤੁਸੀਂ ਬੈਕ ਸਪੇਸ ਦਾ ਯੂਜ਼ ਕਰਨਾ ਤੇ ਹੌਲੀ ਆਰਾਮ ਦੇ ਨਾਲ ਹੀ ਟਾਈਪਿੰਗ ਕਰੀ ਜਾਣੀ ਆ, ਬਿਕੋਜ਼ ਟਾਈਮ ਵੀ ਇਨਫ ਹੁੰਦਾ ਵਾ, ਟਾਈਮ ਕਾਫੀ ਹੁੰਦਾ। ਅਗਰ ਆਪਾਂ ਹੁਣ ਵੀ ਤੁਸੀਂ ਘਰੇ ਵੀ ਟਾਈਪਿੰਗ ਕਰਦੇ ਹੋਵੋਗੇ, ਜੋ ਕੈਂਡੀਡੇਟ ਵਧੀਆ ਸਪੀਡ ਨਾਲ ਕਰ ਰਿਹਾ ਵਾ, ਉਹ ਪੰਜਾਬ ਐਗਜ਼ਾਮ ਪੋਰਟਲ ਤੇ 7-8 ਮਿੰਟ ਦੇ ਵਿੱਚ ਪਹਿਰਾ ਲਗਾ ਦਿੰਦਾ ਹੋਵੇਗਾ। ਸੋ ਉੱਥੇ ਤਾਂ ਤੁਹਾਨੂੰ ਫਿਰ ਵੀ 10 ਮਿੰਟ ਮਿਲ ਜਾਣਗੇ। ਸੋ ਟਾਈਮ ਕਾਫੀ ਹੁੰਦਾ, ਚੰਕ ਸਿਸਟਮ ਲਈ ਘਟਦਾ ਨਹੀਂ, ਬਸ ਸਿੰਪਲ। ਇਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਾਰਾ ਇਹਨਾਂ ਨੇ ਦੱਸਤਾ ਕਿ ਜਿਹੜੇ ਕੀਬੋਰਡ ਜਿਹੜੇ ਸੀਗੇ ਉਹ ਥੋੜਾ ਜਿਹਾ ਫਲੈਟ ਹੁੰਦਾ ਵਾ, ਫਲੈਟ ਕੀਬੋਰਡ ਸੀ। ਉਹ 2018 ਦੇ ਵਿੱਚ ਇਹਨਾਂ ਨੇ ਐਗਜ਼ਾਮ ਦਿੱਤਾ ਸੀ। ਸੋ ਮੈਂ ਇਹਨਾਂ ਨੂੰ ਨੀਚੇ ਪੁੱਛਿਆ ਵੀ ਆ ਕਮੈਂਟ ਬਾਕਸ ਦੇ ਵਿੱਚ ਕਿ ਲੀਗਲ ਕਲਰਕ ਦਾ ਐਗਜ਼ਾਮ ਜਿਹੜਾ 2021 ਚ ਹੋਇਆ ਸੀ ਉਹਦੀ ਗੱਲ ਕਰਦਾ, 2018। ਸੋ 2018 ਕਲਰਕ ਐਗਜ਼ਾਮ ਦਿੱਤਾ ਸੀ ਇਹਨਾਂ ਨੇ, ਠੀਕ ਆ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਆਪਾਂ ਨੂੰ ਐਕਸਪਲੇਨ ਕੀਤਾ। ਸੋ ਇਹ ਚੀਜ਼ਾਂ ਦਾ ਤੁਸੀਂ ਧਿਆਨ ਦੇਣਾ ਵਾ, ਠੀਕ ਆ। ਸੋ ਹੁਣ ਆਪਾਂ ਦੇਖੀਏ ਜੀ ਆਪਣੇ ਅਗਲੇ ਕੈਂਡੀਡੇਟ ਕਿਹੜੇ ਨੇ ਜਿਨ੍ਹਾਂ ਨੇ ਕਿ ਆਪਣਾ ਜੋ ਰਿਵਿਊ ਹੈ, ਆਪਣਾ ਐਕਸਪੀਰੀਅੰਸ ਜੋ ਸ਼ੇਅਰ ਕੀਤਾ ਹੈ। ਹਾਂ, ਇਹ ਵੀ ਜੀ ਆਪਣੇ 2018 ਦੇ ਕੈਂਡੀਡੇਟਸ ਹੀ ਨੇ। ਮੈਨੂੰ ਜਿੱਥੋਂ ਜੋ ਵੀ ਡਾਟਾ ਮਿਲਿਆ ਵਾ, ਠੀਕ ਆ, ਮੈਂ ਸਾਰਾ ਕਲੈਕਟ ਕਰਕੇ ਤੁਹਾਡੇ ਲਈ ਲੈ ਆਇਆ ਮੈਂ, ਜਿਹਦੇ ਨਾਲ ਕਿ ਤੁਹਾਨੂੰ ਜਿੰਨੀ ਵੀ ਹੈਲਪ ਮਿਲ ਸਕੇ ਉਹ ਹੈਲਪ ਮਿਲੇਗੀ, ਠੀਕ ਆ। ਸੋ ਦੇਖੋ ਜੀ,
ਪਹਿਲੀ ਵਾਰ ਉਹ ਕਹਿੰਦਾ ਜੀ ਮੈਂ 2018 ਦੇ ਕਲਰਕ ਵਾਲਿਆਂ ਦੀ ਆ ਇਹ, ਠੀਕ ਆ, 2018 ਚ। ਸੋ ਸੇਮ ਹੀ ਇੰਸਟਰਕਸ਼ਨ ਸੀਗੀਆਂ 2018 ਦੇ ਵਿੱਚ ਵੀ ਰਾਵੀ ਫੌਂਟ ਦੀਆਂ। ਉਹ ਕਹਿੰਦਾ ਜੀ ਮੈਂ ਪਹਿਲਾਂ 2 ਵਾਰ ਟਾਈਪਿੰਗ ਟੈਸਟ ਦੇ ਚੁੱਕਾ ਹਾਂ। ਇੱਕ ਵਾਰ PSSB ਦਾ ਕਲਰਕ ਵਾਲਾ ਦਿੱਤਾ ਸੀ ਜਿਹਦੇ ਵਿੱਚ ਉਹਨਾਂ ਦੀ ਸਪੀਡ 35 ਆਈ ਸੀ, ਪਰ ਐਕੂਰੇਸੀ ਘੱਟ ਹੋਣ ਕਾਰਨ ਉਹਨਾਂ ਦਾ ਟੈਸਟ ਕਲੀਅਰ ਨਹੀਂ ਸੀ ਹੋਇਆ। ਦੇਖੋ ਸਪੀਡ ਵੀ ਉਹਨਾਂ ਨੇ ਮੇਨਟੇਨ ਕੀਤੀ ਆ, ਪਰ ਤੁਸੀਂ ਐਕੂਰੇਸੀ ਵੀ ਨਾਲ ਰੱਖਣੀ ਆ। ਇਹ ਚੀਜ਼ ਉਹਨਾਂ ਨੇ ਬਹੁਤ ਵਧੀਆ ਕਹੀ। ਟੈਸਟ ਉਹਨਾਂ ਦਾ ਤਾਂ ਨਹੀਂ ਸੀ ਕਿਉਂਕਿ ਐਕੂਰੇਸੀ ਘੱਟ ਸੀ। ਤੇ ਉਸ ਤੋਂ ਪਹਿਲਾਂ ਉਹਨਾਂ ਨੇ ਥਾਪਰ ਵਾਲਿਆਂ ਦਾ ਟੈਸਟ ਦਿੱਤਾ ਸੀ, ਠੀਕ ਆ, ਥਾਪਰ ਦਾ ਕੋਈ ਐਗਜ਼ਾਮ ਹੋਇਆ ਹੋਊ, ਉਹਦੇ ਵਿੱਚ ਟੈਸਟ ਦਿੱਤਾ ਸੀ ਤਾਂ ਜਿਸ ਵਿੱਚੋਂ ਇੰਗਲਿਸ਼ ਦੀ ਸਪੀਡ 30+ ਵਿੱਚ ਸੀਗੀ ਇਹਨਾਂ ਦੀ, ਪਰ ਉਸ 'ਚ ਵੀ ਐਕੂਰੇਸੀ ਨਹੀਂ ਆਈ ਤੇ ਉਹ ਵੀ ਟਾਈਪਿੰਗ ਦਾ ਜੋ ਟੈਸਟ ਸੀ ਉਹ ਕਲੀਅਰ ਨਹੀਂ ਹੋਇਆ ਸੀ ਇਹਨਾਂ ਦਾ। ਪਰ ਇਸ ਵਾਰ ਜਦੋਂ ਉਹਨਾਂ ਨੇ ਐਡਵੋਕੇਟ ਜਰਨਲ ਦਾ ਐਗਜ਼ਾਮ ਦਿੱਤਾ ਸੀ ਟਾਈਪਿੰਗ ਟੈਸਟ ਦਾ, ਤਾਂ ਮੈਂ ਉਸ 'ਚ ਸਿਰਫ ਐਕੂਰੇਸੀ ਵੱਲ ਧਿਆਨ ਦਿੱਤਾ ਤਾਂ ਉਹ ਬੜੇ ਹੀ ਆਰਾਮ ਨਾਲ ਕਲੀਅਰ ਹੋ ਗਿਆ। ਦੇਖੋ ਉਹਨਾਂ ਦੇ ਪਹਿਲਾਂ 2 ਟੈਸਟ ਕਲੀਅਰ ਨਹੀਂ ਸੀ ਹੋਏ, ਉਸ ਤੋਂ ਬਾਅਦ ਤੀਜੇ ਦੇ ਵਿੱਚ ਥੋੜਾ ਜਿਹਾ ਉਹਨਾਂ ਨੇ ਦੇਖਿਆ ਕਿ ਥੋੜਾ ਜਿਹਾ ਐਕੂਰੇਸੀ ਵੱਲ ਵੀ ਤੁਸੀਂ ਧਿਆਨ ਦੇਣਾ, ਕਿਉਂਕਿ ਕਈ ਵਾਰ ਆਪਾਂ ਜ਼ਿਆਦਾ ਸਪੀਡ ਦੇ ਵਿੱਚ ਕਰਦੇ ਆਪਣੀ ਐਕੂਰੇਸੀ ਘਟ ਜਾਂਦੀ ਆ। ਸੋ ਮੇਰੀ ਸਾਰੇ ਵੀਰਾਂ ਤੇ ਭੈਣਾਂ ਨੂੰ ਬੇਨਤੀ ਹੈ ਕਿ ਜਦੋਂ ਵੀ ਟਾਈਪਿੰਗ ਟੈਸਟ ਦੇਣਗੇ ਉਹ ਸਪੀਡ ਵੱਲ ਬਹੁਤਾ ਧਿਆਨ ਨਾ ਦੇਣ, ਐਕੂਰੇਸੀ ਵੱਲ ਵੱਧ ਤੋਂ ਵੱਧ ਧਿਆਨ ਦੇਣ। ਤੇ ਇੱਕ ਗੱਲ ਹੋਰ, ਜੋ ਬੈਕ ਸਪੇਸ ਦੀ ਵਰਤੋਂ ਬਹੁਤ ਜ਼ਿਆਦਾ ਕਰਦੇ ਨੇ ਉਹ ਪੇਪਰ ਵਿੱਚ ਕੋਸ਼ਿਸ਼ ਕਰਨ ਕਿ ਬੈਕ ਸਪੇਸ ਦੀ ਘੱਟ ਵਰਤੋਂ ਕਰਨ, ਠੀਕ ਆ ਜੀ, ਜਿਸ ਨਾਲ ਸਪੀਡ ਵੀ ਆਪਣੇ ਆਪ ਵਧਣ ਲੱਗ ਜਾਏਗੀ। ਧੰਨਵਾਦ। ਸੋ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਵਾ, ਸੋ ਤੁਹਾਨੂੰ ਇਹਦੀ ਬੈਨੀਫਿਟ ਮਿਲ ਜਾਏਗਾ। ਹੁਣ ਆਪਾਂ ਅਗਲੇ ਕੈਂਡੀਡੇਟ ਦੇਖਦੇ ਹਾਂ ਕਿ ਉਹਨਾਂ ਨੇ ਕੀ ਇਹਦੇ ਵਿੱਚ ਦਿੱਤਾ ਹੈ, ਠੀਕ ਆ ਜੀ। ਸੋ ਇਹ ਵੀ ਕਿਤੋਂ ਡਾਟਾ ਆਪਾਂ ਨੂੰ ਮਿਲਿਆ, ਠੀਕ ਆ ਜੀ। ਸੋ ਇਹਦੇ ਵਿੱਚ ਵੀ 2018 ਟਾਈਪਿੰਗ ਟੈਸਟ ਦੀ ਹੀ ਗੱਲ ਕਰ ਰਹੇ ਆ ਕਿ ਸਰ ਮੈਂ ਵਿਸ਼ਪਿੰਦਰ, ਮੈਂ ਪਹਿਲਾਂ ਵੀ ਵੱਖ-ਵੱਖ ਡਿਪਾਰਟਮੈਂਟ 'ਚੋਂ 4 ਵਾਰ ਟਾਈਪਿੰਗ ਟੈਸਟ ਕਲੀਅਰ ਕਰ ਚੁੱਕੇ ਨੇ ਇਹ, ਠੀਕ ਆ ਜੀ। 4 ਵਾਰ ਇਹ ਟਾਈਪਿੰਗ ਟੈਸਟ ਕਲੀਅਰ ਕਰ ਚੁੱਕੇ ਨੇ, ਜਿਸ 'ਚੋਂ ਉਹਨਾਂ ਦੀ ਐਕੂਰੇਸੀ ਜਿਹੜੀ ਸੀ 99.6 ਤੱਕ ਰਹੀ ਸੀ, ਠੀਕ ਹੈ। ਐਕੂਰੇਸੀ ਇਹਨਾਂ ਨੇ ਵਧੀਆ ਮੇਨਟੇਨ ਕੀਤੀ ਸੀ। ਬਸ ਕੈਂਡੀਡੇਟ ਬੈਕ ਸਪੇਸ ਦੀ ਵਰਤੋਂ ਘੱਟ ਕਰਨ, ਉਹ ਵੀ ਸਪੀਡ ਇਨਕਰੀਜ਼ ਕਰਵਾਉਂਦੀ ਆ, ਠੀਕ ਆ। ਮਤਲਬ ਬੈਕ ਸਪੇਸ ਨਾਰਮਲ ਆ, ਠੀਕ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਜੇਕਰ ਤੁਸੀਂ ਬੈਕ ਸਪੇਸ ਘੱਟ ਯੂਜ਼ ਕਰੋਗੇ ਤਾਂ ਸਪੀਡ ਇਨਕਰੀਜ਼ ਹੋਊਗੀ। ਹੈ ਤਾਂ ਈਜ਼ੀਲੀ ਪੈਰਾ 2 ਵਾਰ ਕਲੀਅਰ ਹੋ ਜਾਂਦਾ, ਮਤਲਬ ਨਾਰਮਲੀ ਇਹਨਾਂ ਦੀ ਵਧੀਆ ਸਪੀਡ ਹੋਏਗੀ, ਠੀਕ ਆ। ਸੋ ਔਰ ਉੱਥੇ ਜਾ ਕੇ ਹੱਥ ਕੰਬਣ ਲੱਗ ਜਾਂਦੇ ਹਨ। ਜੋ ਵੀ ਪਹਿਲਾ ਟਾਈਮ ਮਿਲਦਾ ਹੈ ਉਸ ਟਾਈਮ 'ਚੋਂ ਵਾਰ-ਵਾਰ ਕੀਬੋਰਡ ਉੱਪਰ ਜੋ ਵੀ ਠੀਕ ਲੱਗਦਾ ਉਹ ਟਾਈਪ ਕਰ ਲਿਆ ਜਾਵੇ। ਮਤਲਬ ਉਹਨਾਂ ਦੇ ਕਹਿਣ ਦਾ ਮਤਲਬ ਆ ਕਿ ਜਿੱਦਾਂ ਕਿ ਪਹਿਲਾਂ 3-4 ਮਿੰਟ ਉਹਨਾਂ ਨੇ ਤੁਹਾਨੂੰ ਦੇਤੇ ਤਾਂ ਉਹਦੇ ਵਿੱਚ ਜੋ ਵੀ ਤੁਹਾਨੂੰ, ਕਿਉਂਕਿ ਟਾਈਪਿੰਗ ਸਕਰੀਨ ਸ਼ਾਇਦ ਉਸ ਟਾਈਮ ਦੇ ਉੱਤੇ ਔਨ ਹੁੰਦੀ ਹੋ, ਜੋ ਵੀ ਤੁਹਾਨੂੰ ਠੀਕ ਲੱਗੇ ਇੱਕ ਵਾਰੀ ਥੋੜਾ ਜਿਹਾ ਆਪਦੇ, ਮਤਲਬ ਇਦਾਂ ਹੀ ਨਹੀਂ ਦੱਬਣੇਗੇ ਬਟਨ, ਮਤਲਬ ਜੋ ਵੀ ਤੁਹਾਨੂੰ ਠੀਕ ਲੱਗੇ, ਮਤਲਬ ਇੱਕ ਲਾਈਨ ਪੂਰੀ ਲਿਖ ਲਓ ਜਿਹਦੇ ਨਾਲ ਤੁਹਾਨੂੰ ਥੋੜਾ ਜਿਹਾ ਜੱਕ ਜੀ ਖੁੱਲ ਜਾਵੇ, ਠੀਕ ਆ। ਟਾਈਪਿੰਗ ਕਰ ਲਿਆ ਜਾਵੇ। ਪਹਿਲੇ 3-4 ਮਿੰਟ ਜੋ ਵੀ ਟਾਈਮ ਮਿਲਦਾ ਹੈ ਚੇਅਰ ਕੰਫਰਟੇਬਲੀ ਸੈੱਟ ਕੀਤੀ ਜਾਵੇ, ਠੀਕ ਆ। ਚੇਅਰ ਕੰਫਰਟੇਬਲੀ ਸ਼ਾਇਦ ਐਡਜਸਟੇਬਲ ਹੋਊਗੀ, ਉਹਨੂੰ ਚੰਗੀ ਤਰ੍ਹਾਂ ਸੈੱਟ ਕਰੋ ਤੁਸੀਂ। ਪੂਰੀ ਨੀਚੇ ਹੋਵੇ ਬੈਂਚ ਦੇ ਨਾ, ਮਤਲਬ ਉਹਨਾਂ ਨੇ ਉਹੀ ਕਿਹਾ ਕਿ ਬਿਲਕੁਲ ਸਹੀ ਉਸ ਜਗ੍ਹਾ ਦੇ ਉੱਤੇ ਹੀ ਹੋਵੇ ਕਿ ਹੱਥ ਬਿਲਕੁਲ ਤੁਹਾਡੇ ਸੈੱਟ ਰਹਿਣ, ਠੀਕ ਆ। ਤੇ ਲਾਸਟ 'ਚੋਂ ਮੈਂ ਇਹ ਕਹਿੰਦਾ ਹਾਂ ਕੀਜ਼ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਦੇਖ ਲਿਆ ਜਾਵੇ। ਪਹਿਲੇ 3-4 ਮਿੰਟ 'ਚ ਆਹ ਜ਼ਰੂਰ ਦੇਖ ਲਿਆ ਜਾਵੇ ਕਿ ਕੋਈ ਕੀ ਜ਼ਿਆਦਾ ਟਾਈਮ ਤੇ ਨਹੀਂ ਲੈਂਦੀ ਜਦੋਂ ਵੀ ਆਪਾਂ ਪ੍ਰੈਸ ਕਰਦੇ, ਮਤਲਬ ਸਲੋ ਤਾਂ ਨਹੀਂ ਲੱਗ ਰਹੀ, ਕਿਉਂਕਿ ਉਹਦੇ ਵਿੱਚ ਨਾ ਕਈ ਵਾਰ ਇੱਕ ਕੰਪਿਊਟਰ ਦੇ ਵਿੱਚ ਤੁਹਾਡੇ ਵੀ ਸੈਟਿੰਗ ਹੋਏਗੀ ਨਾ, ਕੰਪਿਊਟਰ ਦੇ ਵਿੱਚ ਇੱਕ ਸੈਟਿੰਗ ਹੁੰਦੀ ਆ ਆਪਣੇ ਅੰਦਰ ਕੰਟਰੋਲ ਪੈਨਲ 'ਚ, ਜਦੋਂ ਕੀਬੋਰਡ 'ਚ ਤੁਸੀਂ ਜਾਂਦੇ ਹੋ ਨਾ, ਉਹਦੇ ਵਿੱਚ ਟਾਈਪਿੰਗ ਸਪੀਡ ਦੀ ਇੱਕ ਮਤਲਬ ਇੱਕ ਉਹ ਹੁੰਦੀ ਆ, ਠੀਕ ਆ। ਸੋ ਉਹਦੇ ਵਿੱਚ ਇਦਾਂ ਹੁੰਦਾ ਕਿ ਕਈ ਵਾਰ ਉਹਦੀ ਸੈਟਿੰਗ ਇਸ ਤਰ੍ਹਾਂ ਦੀ ਹੁੰਦੀ ਆ ਕਿ ਜੇਕਰ ਜ਼ਿਆਦਾ ਹੋਵੇ ਤਾਂ ਤੁਸੀਂ ਦੱਬ ਪਹਿਲਾਂ ਦਿੰਦੇ ਹੋ, ਬਟ ਐਕਚੁਅਲ ਦੇ ਵਿੱਚ ਉਹ ਕੁਝ ਮਿਲੀ ਸੈਕਿੰਡ ਮਤਲਬ ਜ਼ਿਆਦਾ ਟਾਈਮ ਲੈਂਦੀ ਆ, ਕਈ ਵਾਰ ਉਹ ਪਹਿਲਾਂ ਹੋ ਜਾਂਦੀ ਆ। ਸੋ ਇਹ ਚੀਜ਼ ਦਾ ਤੁਸੀਂ ਦੇਖਣਾ ਕਿ ਜਦੋਂ ਤੁਸੀਂ ਕੀ ਪ੍ਰੈਸ ਕੀਤੀ ਉਦੋਂ ਹੀ ਸਾਹਮਣੇ ਆ ਰਹੀ ਹੈ, ਕਿਤੇ ਲੇਟ ਤਾਂ ਨਹੀਂ ਆ ਰਹੀ। ਸੋ ਤੁਹਾਨੂੰ ਇਹਨਾਂ ਨੇ ਸਾਫ਼-ਸਾਫ਼ ਕਿਹਾ ਕਿ 3-4 ਮਿੰਟ ਤੁਹਾਨੂੰ ਪਹਿਲਾਂ ਦੇਣਗੇ ਉਹ ਆਪਦਾ ਕੀਬੋਰਡ ਚੈੱਕ ਤੁਸੀਂ ਚੰਗੀ ਤਰ੍ਹਾਂ ਕਰਨਾ ਵਾ, ਠੀਕ ਆ। ਹੁਣ ਆਪਾਂ ਅਗਲੇ ਕੈਂਡੀਡੇਟ ਦੇਖਦੇ ਹਾਂ ਜੀ। ਆਪਣੇ ਜਿਹੜੇ ਅਗਲੇ ਕੈਂਡੀਡੇਟ ਆ ਉਹਨਾਂ ਨੇ ਕੀ ਐਕਸਪੀਰੀਅੰਸ ਸ਼ੇਅਰ ਕੀਤਾ ਵਾ। ਸੋ ਇਹ ਤਾਂ ਮੈਨੂੰ ਕੱਲ ਹੀ ਅਜੇ ਆਪਣਾ ਮੈਸੇਜ ਆਇਆ ਹੋਇਆ, ਠੀਕ ਆ। ਇਹਨਾਂ ਦਾ ਕੱਲ ਮੈਂ ਪਰਸੋਂ ਪੋਸਟ ਪਾਈ ਸੀਗੀ ਤੇ ਪਰਸੋਂ ਮੈਨੂੰ ਕੱਲ ਇਹਨਾਂ ਨੇ 10 ਜੂਨ ਨੂੰ ਮੈਸੇਜ ਆਇਆ ਵਾ, ਠੀਕ ਆ। ਇਹਨਾਂ ਦਾ ਪਰਸੋਂ ਆਇਆ ਹੋਏਗਾ ਸ਼ਾਇਦ। ਸੋ ਇਹਨਾਂ ਦਾ ਮੈਨੂੰ ਮੈਸੇਜ ਆਇਆ ਵਾ, ਇਹ ਕਹਿੰਦੇ ਆ ਜੀ ਹੈਲੋ ਸਰ, ਠੀਕ ਆ ਜੀ। ਸੋ ਮੇਰੇ ਦੋਸਤ ਨੇ ਦਿੱਤਾ ਸੀ ਜੋ ਇਹ ਟੈਲੀਗ੍ਰਾਮ ਤੇ ਮੈਸੇਜ ਆਇਆ ਸੀ ਕਿ ਸਰ ਜੋ ਪਿਛਲਾ PSSB ਕਲਰਕ ਐਗਜ਼ਾਮ ਹੋਇਆ ਸੀ, ਸੋ ਇਹਨਾਂ ਨੇ 2018 ਦਾ ਟੈਸਟ ਦਿੱਤਾ ਹੋਏਗਾ ਸ਼ਾਇਦ। ਸੋ ਉਹ ਇਹਨਾਂ ਦੇ ਦੋਸਤ ਨੇ ਦਿੱਤਾ ਸੀ ਕਿਸੇ ਨੇ, ਉਹ ਦੱਸਦੇ ਸੀ ਕਿ ਬਾਕੀ ਸਭ ਤਾਂ ਠੀਕ ਸੀ, ਕੀਬੋਰਡ ਚੈੱਕ ਕਰਨ ਨੂੰ 2-3 ਮਿੰਟ, ਠੀਕ ਹੈ। ਇਹਨਾਂ ਨੇ 2-3 ਮਿੰਟ ਕਿਹਾ ਵਾ, ਦਿੰਦੇ ਜਾਂ ਬਸ ਉਹਦੇ ਪਹਿਲੇ ਪੈਰੇ ਵਿੱਚ, ਮਤਲਬ ਉਹਦੇ ਇੱਕ ਪੈਰੇ 'ਚ ਉਹ ਕਹਿੰਦੇ ਜੀ ਜਿੱਦਾਂ ਆਹ ਵਾਲੇ ਸਿੰਬਲ ਆਏ ਸੀ, ਆੜੇ ਨੂੰ ਕੰਨਾ, ਈੜੀ ਨੂੰ ਸਿਹਾਰੀ ਹੋ ਗਿਆ, ਔ ਹੋ ਗਿਆ, ਊੜਾ ਆੜਾ, ਈੜੀ ਨੂੰ ਸਿਹਾਰੀ, ਸੱਸਾ ਹਾਹਾ ਕੱਕਾ ਖਖਾ, ਇਸ ਤਰ੍ਹਾਂ ਕਰਕੇ ਇੱਕ ਪੂਰਾ ਚੰਕ ਆ ਗਿਆ ਸੀ। ਵੈਸੇ ਉਸ ਦਾ ਕਲੀਅਰ ਹੋ ਗਿਆ ਸੀ। ਦੇਖੋ ਇੱਕ ਮਤਲਬ ਨਾਰਮਲੀ ਤੁਹਾਨੂੰ ਆ ਰਿਹਾ ਇੱਕ ਚੰਕ ਪੂਰਾ, ਜਿੱਦਾਂ ਮੰਨ ਲਓ ਕਿ ਆਹ ਪੂਰਾ ਚੰਕ ਆ, ਆ ਪੂਰੇ ਚੰਕ ਦੇ ਵਿੱਚ ਤੁਹਾਨੂੰ ਇਸ ਤਰ੍ਹਾਂ ਦਾ ਪੈਰਾ ਇੱਕ ਆਇਆ ਸੀ ਉਸ ਟਾਈਮ ਦੇ ਉੱਤੇ। ਬਹੁਤ ਸਾਰੇ ਕੈਂਡੀਡੇਟ ਨੇ ਇਹ ਚੀਜ਼ ਸ਼ੇਅਰ ਕੀਤੀ ਹੋਈ ਆ ਕਿ ਇੱਕ ਪੈਰਾ ਤੁਹਾਨੂੰ ਇਹ ਪਤਾ ਸੀ ਉਹਨਾਂ ਨੇ, ਬਾਕੀ ਨਾਰਮਲ ਆਇਆ, ਉਹਦੇ ਵਿੱਚ ਕੋਈ ਜ਼ਿਆਦਾ ਸਿੰਬਲ ਵਗੈਰਾ ਯੂਜ਼ ਨਹੀਂ ਹੋਏਗੇ। ਪਰ ਇੱਕ ਪੈਰੇ ਦੇ ਵਿੱਚ ਦੇਖੋ ਉਹਨਾਂ ਨੇ ਸਾਰਾ ਊੜਾ ਆੜਾ ਈੜੀ ਸੱਸਾ ਹਾ ਕੱਕਾ ਖੱਖਾ ਇਸ ਤਰ੍ਹਾਂ ਦੇ ਮਤਲਬ ਉਹਨਾਂ ਨੇ ਕਰਤੇ ਹੋਏ ਆ। ਸੋ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵਾ। ਤਾਂ ਐਗਜ਼ਾਮ ਪੋਰਟਲ ਤੇ ਸਕਸੈਸ ਪਲੱਸ ਦੇ ਉੱਤੇ ਇਦਾਂ ਦੇ ਕੁਝ ਪੈਰੇ ਹੈਗੇ ਨੇ ਜਿਹਦੇ ਵਿੱਚ ਕਿ ਇਦਾਂ ਦੇ ਹੈਗੇ ਨੇ, ਠੀਕ ਆ। ਜੇਕਰ ਨਹੀਂ ਵੀ ਤਾਂ ਮੈਂ ਤੁਹਾਡੇ ਲਈ ਇੱਕ ਵੀਡੀਓ ਵੀ ਬਣਾਈ ਹੋਈ ਆ, ਉਹਦੇ ਵਿੱਚ ਤੁਸੀਂ ਇੱਕ ਮੈਂ ਉਹ ਵੀ ਤੁਹਾਨੂੰ ਸ਼ੇਅਰ ਕੀਤੀ ਹੋਈ ਆ ਆਪਣੀ ਵਰਡ ਦੀ ਫਾਈਲ ਵੀ ਟੈਲੀਗ੍ਰਾਮ
ਦੇ ਉੱਤੇ, ਉਹ ਜਾ ਕੇ ਤੁਸੀਂ ਚੰਗੀ ਤਰ੍ਹਾਂ ਜਾ ਕੇ ਉਹਦੇ ਥੱਲੇ ਥੱਲੇ ਪ੍ਰੈਕਟਿਸ ਕਰ ਲਓ, ਕਿਉਂਕਿ ਇਹ ਵਾਲੀ ਚੀਜ਼ ਬਹੁਤ ਸਪੀਡ ਸਲੋ ਕਰਦੀ ਆ। ਇਹਦਾ ਤੁਸੀਂ ਵਿਸ਼ੇਸ਼ ਧਿਆਨ ਰੱਖਣਾ ਵਾ ਕਿ ਜਿਹੜੇ ਇਕੱਠੇ ਅੱਖਰ, ਹੋ ਸਕਦਾ ਉਹ ਊੜਾ ਆੜਾ ਈੜੀ ਸੱਸਾ ਹਾ ਇਕੱਠਾ ਪਾ ਦੇਣ, ਹੋ ਸਕਦਾ ਉਹ ਪੂਰੇ ਸਿੰਬਲ ਹੀ ਇਕੱਠੇ ਪਾ ਦੇਣ। ਪਿਛਲੀ ਵਾਰ ਇਸੇ ਤਰ੍ਹਾਂ ਆਇਆ ਸੀ, ਠੀਕ ਆ। ਇੱਕ ਚੀਜ਼ ਦਾ ਤੁਹਾਨੂੰ ਮੈਂ ਹੋਰ ਦੱਸਦਾ ਵਾਂ, ਇੱਕ ਉਸ ਟਾਈਮ ਦੇ ਉੱਤੇ 2018 ਦੇ ਵਿੱਚ, ਇੱਥੇ ਤਾਂ ਨਹੀਂ ਪਤਾ ਪਰ ਮੇਰੇ ਕਿਸੇ ਨੋਨ ਨੇ ਮੈਨੂੰ ਦੱਸਿਆ ਸੀ ਕਿ ਜਿਹੜਾ ਉਸ ਟਾਈਮ ਦੇ ਉੱਤੇ ਟੈਸਟ ਹੋਇਆ ਸੀ ਉਹਦੇ ਵਿੱਚ ਇਹ ਜਿੱਦਾਂ ਕਿ ਪਹਿਲਾਂ ਇੱਕ ਪੂਰੀ ਲਾਈਨ ਇੰਗਲਿਸ਼ ਦੇ ਵਿੱਚ ਪੂਰੀ ਕੈਪੀਟਲ ਦੀ ਆ ਗਈ ਸੀ, ਮਤਲਬ ਪੂਰੀ ਕੈਪੀਟਲ ਦੀ ਮਤਲਬ ਇਦਾਂ ਕਿ ਵੈਸੇ ਕੈਪੀਟਲ ਆ ਗਏ, ਵਿੱਚ ਦੀ 2-3 ਅੱਖਰ ਤੋਂ ਤੁਹਾਡੇ ਬਿਨਾਂ ਕੈਪੀਟਲ ਆ ਗਏ ਤੇ ਦੁਬਾਰੇ ਫਿਰ ਕੈਪੀਟਲ ਸ਼ੁਰੂ ਹੋ ਗਏ, ਇਦਾਂ ਦੇ ਅੱਖਰ ਵੀ ਆ ਗਏ ਸੀ। ਸੋ ਇਸ ਤਰ੍ਹਾਂ ਦੇ ਤੁਸੀਂ ਪ੍ਰੈਕਟਿਸ ਹੁਣੇ ਤੋਂ ਕਰਦੇ ਰਹੋ, ਕਿਉਂਕਿ ਕਿਸੇ ਵੀ ਚੀਜ਼ ਲਈ ਤੁਹਾਨੂੰ ਪੂਰੀ ਤਰ੍ਹਾਂ ਤਿਆਰ ਪਹਿਲਾਂ ਹੀ ਰਹਿਣਾ ਬਹੁਤ ਜ਼ਰੂਰੀ ਆ, ਠੀਕ ਆ ਜੀ। ਸੋ ਦੇਖੋ ਇਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਟੈਸਟ ਕਲੀਅਰ ਹੋ ਗਿਆ ਸੀ, ਪਰ ਉਹਦੀ ਘਰੇ ਐਵਰੇਜ ਉਹਨਾਂ ਦੀ ਮਤਲਬ 38-40 ਦੀ ਸਪੀਡ ਹੁੰਦੀ ਸੀ, ਮਤਲਬ ਸਿਰਫ ਉਹ ਚੰਕ ਕਰਕੇ ਉਹਨਾਂ ਨੇ ਲਿਖਿਆ ਇੱਕ ਮਿੰਟ ਜੀ ਸਪੀਡ, ਹਾਂਜੀ 38-40 ਸਪੀਡ ਆਉਂਦੀ ਸੀ ਟੈਸਟ 'ਚ, ਤਾਂ 32 ਆਈ ਸੀ ਉੱਥੇ, ਉਹਨਾਂ ਦੀ 32 ਸਪੀਡ ਆਈ ਸੀ। ਤਾਂ ਉਹ ਸਿਰਫ ਉਹ ਇਕੱਲੇ ਚੰਕ ਕਰਕੇ, ਆ ਦੇਖੋ ਜੀ ਉਹਨਾਂ ਨੇ ਲਿਖਿਆ ਹੋਇਆ ਕਿ ਸਿਰਫ ਇੱਕ ਜਿਹੜਾ ਉਹ ਚੰਕ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕਿ ਉੱਪਰ ਵਾਲਾ ਜਿਹੜਾ ਚੰਕ ਆ, ਜਿਹੜੇ ਇਕੱਠੇ ਅੱਖਰ ਆ ਗਏ ਸੀ, ਉਹਦੇ ਕਰਕੇ ਉਹਨਾਂ ਦੀ 32 ਸਪੀਡ ਰਹਿ ਗਈ ਸੀ, ਠੀਕ ਆ। ਸੋ ਤੁਸੀਂ ਇਹ ਚੀਜ਼ ਦਾ ਧਿਆਨ ਰੱਖਣਾ ਕਿ ਤੁਸੀਂ ਆਪਦੀ ਘਰੇ ਕੋਸ਼ਿਸ਼ ਕਰੋਗੇ 38-40 ਰੱਖੋ। ਜੇਕਰ ਤੁਹਾਨੂੰ ਉੱਥੇ ਕੋਈ ਚੰਕ ਔਖਾ ਆ ਵੀ ਗਿਆ ਤਾਂ ਵੀ ਤੁਹਾਡੀ ਸਪੀਡ ਇੰਨੀ ਨਹੀਂ ਗਿਰੇਗੀ ਕਿ ਇੱਕ ਪੈਰੇ 'ਚ ਹੀ ਗਿਰੇਗੀ, ਬਾਕੀ 9 ਪੈਰਿਆਂ 'ਚ ਤੁਹਾਡੀ ਸਪੀਡ ਬਹੁਤ ਵਧੀਆ ਮੇਨਟੇਨ ਹੋਏਗੀ। ਇਸ ਲਈ ਉਹਨੇ ਵੀ ਮੈਨੂੰ ਇਹੀ ਐਡਵਾਈਸ ਦਿੱਤੀ ਆ ਕਿ ਇਹੋ ਜਿਹੇ ਪੈਰੇ ਲਾਓ ਅਤੇ ਵਧੀਆ ਪ੍ਰੈਕਟਿਸ ਕਰੋ। ਮੇਰੀ ਸਰ ਵਧੀਆ ਸਪੀਡ, ਸੋ ਇਹਨਾਂ ਦੀ ਵੀ 40-42 ਸਪੀਡ ਆ ਰਹੀ ਆ। ਸੋ ਕੁਲਜੀਤ ਰੰਧਾਵਾ ਜੀ ਨੇ, ਇਹ ਆਪਣੇ ਸਬਸਕ੍ਰਾਈਬਰ ਨੇ, ਠੀਕ ਹੈ ਜੀ, ਇਹਨਾਂ ਨੇ ਟੈਲੀਗ੍ਰਾਮ ਦੇ ਉੱਤੇ ਆਪਾਂ ਨੂੰ ਮੈਸੇਜ ਕੀਤਾ ਸੀ, ਠੀਕ ਆ। ਹੁਣ ਆਪਾਂ ਅਗਲੇ ਕੈਂਡੀਡੇਟ ਦੇਖੀਏ ਜੀ, ਅਗਲੇ ਕੈਂਡੀਡੇਟ ਨੇ ਆਪਾਂ ਨੂੰ ਕੀ ਸਲਾਹ ਦਿੱਤੀ ਆ। ਸੋ ਇੱਕ ਹੋਰ ਮੈਸੇਜ ਹੈ, ਠੀਕ ਹੈ ਜੀ। ਸੋ ਇਹ ਵੀ ਮੈਨੂੰ ਕਿਤੋਂ ਮਿਲਿਆ ਹੈ, ਠੀਕ ਹੈ ਜੀ। ਸੋ ਜਿੱਥੋਂ ਵੀ ਮੈਨੂੰ ਜੋ ਵੀ ਡਾਟਾ ਮਿਲਿਆ ਵਾ ਕਿ ਕੁਝ ਕੈਂਡੀਡੇਟਸ ਮੈਨੂੰ ਖੁਦ ਮੈਸੇਜ ਕੀਤੇ ਨੇ, ਕੁਝ ਮੈਂ ਕਮੈਂਟ ਬਾਕਸ ਦੇ ਵਿੱਚ ਜਿੱਦਾਂ ਕਿ ਕਿਤੇ ਟੈਸਟ ਹੋਇਆ ਹੁੰਦਾ ਵਾ ਤਾਂ ਉਹਦੇ ਵਿੱਚ ਆਪਣੇ ਕੈਂਡੀਡੇਟਸ ਦੇ ਥੱਲੇ ਐਕਸਪੀਰੀਅੰਸ ਸ਼ੇਅਰ ਕੀਤਾ ਹੁੰਦਾ ਵਾ, ਉੱਥੋਂ ਲਏ ਆ, ਠੀਕ ਆ। ਸੋ ਇਹਦੇ ਨਾਲ ਤੁਹਾਨੂੰ ਬੈਨੀਫਿਟ ਹੋਏਗਾ ਹੀ ਹੋਏਗਾ, ਕਿਉਂਕਿ ਅਲੱਗ-ਅਲੱਗ ਤੁਹਾਨੂੰ ਪਤਾ ਲੱਗੇਗਾ ਕਿ ਹਾਂ ਕਿਸ ਤਰ੍ਹਾਂ ਦੇ ਹਰੇਕ ਕੈਂਡੀਡੇਟ ਦੇ ਅਲੱਗ-ਅਲੱਗ ਵਿਚਾਰ ਹੋ ਸਕਦੇ ਨੇ, ਠੀਕ ਆ। ਪਰ ਤੁਹਾਨੂੰ ਇੱਕ ਚੀਜ਼ ਹਰੇਕ ਦੇ ਵਿੱਚ ਸੇਮ ਮਿਲੇਗੀ ਕਿ ਨਰਵਸ ਨਹੀਂ ਹੋਣਾ। ਦੇਖੋ ਉਹਨਾਂ ਨੇ ਲਿਖਿਆ ਕਿ ਸਰ ਮੈਂ ਵੀ ਦਿੱਤਾ ਸੀ ਪੇਪਰ ਪਿਛਲੀ ਵਾਰ, ਦੇਖੋ। ਸੋ ਇਹਨਾਂ ਨੇ ਪਿਛਲੀ ਵਾਰ ਪੇਪਰ ਦਿੱਤਾ ਸੀ, ਪੰਜਾਬੀ ਚੋਂ ਫੇਲ ਸੀ। ਸੋ ਇਹ ਪੰਜਾਬੀ ਦੇ ਵਿੱਚੋਂ ਫੇਲ ਹੋ ਗਏ ਸੀਗੇ। ਸੋ ਨਹੀਂ ਪਤਾ ਨਹੀਂ ਕੀ ਹੋਇਆ, ਇਨਫੋਰਮੇਸ਼ਨ ਨਹੀਂ ਸੀ ਉਹਨਾਂ ਨੂੰ ਜ਼ਿਆਦਾ, ਬੈਕ ਸਪੇਸ ਦਾ ਤਾਂ ਪਤਾ ਹੀ ਨਹੀਂ ਸੀ ਕਿ ਯੂਜ਼ ਕਰ ਸਕਦੇ ਹਾਂ। ਮਤਲਬ ਕੁਝ ਕੈਂਡੀਡੇਟਸ ਨੂੰ ਉਸ ਟਾਈਮ ਦੇ ਉੱਤੇ ਬੈਕ ਸਪੇਸ ਦਾ ਵੀ ਨਹੀਂ ਸੀ ਪਤਾ ਕਿ ਬੈਕ ਸਪੇਸ ਅਸੀਂ ਯੂਜ਼ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ। ਹਾਂ ਪਰ ਉਹ ਕਹਿੰਦਾ ਜੀ ਦੇਰ ਬਹੁਤ ਲੱਗਣ ਲੱਗ ਗਿਆ ਸੀ, ਡਰ ਬਹੁਤ ਲੱਗਣ ਲੱਗ ਗਿਆ ਸੀ ਉਹਨਾਂ ਨੂੰ, ਤਾਂ ਪਤਾ ਨਹੀਂ ਕਿਸ ਗੱਲ ਦਾ, ਸ਼ਾਇਦ ਮੈਨੂੰ ਓਵਰ ਕੌਨਫੀਡੈਂਸ ਸੀ ਆਪਣੇ ਤੇ ਕਿ ਮੈਂ ਪਾਸ ਹੋ ਜਾਣਾ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਕਿ ਤੁਸੀਂ ਓਵਰ ਕੌਨਫੀਡੈਂਟ ਬਿਲਕੁਲ ਵੀ ਨਹੀਂ ਹੋਣਾ, ਓਵਰ ਕੌਨਫੀਡੈਂਟ ਬਿਲਕੁਲ ਨਹੀਂ ਹੋਣਾਗਾ ਤੁਸੀਂ, ਠੀਕ ਆ। ਤੁਸੀਂ ਆਪਣੇ ਆਪ ਨੂੰ ਪੂਰਾ ਮਤਲਬ ਡਰਨਾ ਵੀ ਨਹੀਂ, ਘਬਰਾਉਣਾ ਵੀ ਨਹੀਂ, ਓਵਰ ਕੌਨਫੀਡੈਂਟ ਇੰਨਾ ਵੀ ਨਹੀਂ ਹੋਣਾਗਾ ਕਿ ਹਾਂ ਕੋਈ ਗੱਲ ਨਹੀਂ ਮੈਂ ਚੱਕ ਦੂੰ ਫੱਟੇ, ਇਹ ਕਰ ਦੂੰ ਉਹ ਕਰ ਦੂੰ, ਠੀਕ ਹੈ। ਇਦਾਂ ਦੀਆਂ ਚੀਜ਼ਾਂ ਵੀ ਤੁਸੀਂ ਨਹੀਂ ਸੋਚਣੀਆਂ, ਆਪਦੇ ਆਪ ਨੂੰ ਕੌਨਫੀਡੈਂਟ ਰਹਿਣਾ, ਹਾਂਜੀ ਠੀਕ ਆ ਡਾਨਾ ਮੈਂ ਵਧੀਆ ਤਰੀਕੇ ਦੇ ਨਾਲ ਕਰੂੰਗਾ, ਠੀਕ ਆ। ਸੋ ਮਿਡ ਦੇ ਵਿੱਚ ਵਿਚਾਲੇ 'ਚ ਜਾ ਕੇ ਉਹ ਕਹਿੰਦਾ ਜੀ ਜਿਵੇਂ ਜਿਵੇਂ ਪੈਰਾ ਖਤਮ ਹੋ ਰਿਹਾ ਸੀ ਤਾਂ ਟਾਈਮ ਬਹੁਤ ਬਚ ਗਿਆ ਸੀ ਮੇਰੇ ਕੋਲ, ਮੈਂ ਦੁਬਾਰਾ ਵੀ ਹਾਫ ਪੈਰਾ ਟਾਈਪ ਕਰਤਾ ਸੀ। ਤਾਂ ਉਸ ਟਾਈਮ ਦੇ ਉੱਤੇ ਨਾ, ਜਦੋਂ 2018 ਦੇ ਵਿੱਚ ਇੱਕ ਚੀਜ਼ ਹੋਰ ਸੀਗੀ, ਉਦੋਂ ਨਾ ਰਿਪੀਟ ਬਟਨ ਸੀਗਾ, ਮਤਲਬ ਰਿਪੀਟ ਬਟਨ ਆਨ ਹੁੰਦਾ, ਮਤਲਬ ਇੱਕ ਵਾਰੀ ਤੁਸੀਂ ਪੈਰਾ ਲਾ ਲਿਆ, ਮਤਲਬ 300 ਵਰਡ ਹੁੰਦੇ ਨਾ, 300 ਵਰਡ ਦਾ ਇੱਕ ਪੈਰਾ ਲਾ ਲਿਆ, ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਸੀ ਨਾ, ਦੁਬਾਰਾ ਹਾਫ ਪੈਰਾ ਟਾਈਪ ਕਰਤਾ ਸੀਗਾ, ਠੀਕ ਆ। ਹਾਫ ਪੈਰਾ ਟਾਈਪ ਕਰਤਾ ਸੀ, ਬਸ ਮੈਨੂੰ ਇਸ ਗੱਲ ਦੀ ਜਲਦੀ ਪੈ ਗਈ ਕਿ ਰਿਜ਼ਲਟ ਵੇਖ ਲਵਾਂ ਆਪਣਾ ਛੇਤੀ ਦੇਖੋ। ਸੋ ਇਹਨਾਂ ਨੂੰ ਕਈ ਚੀਜ਼ਾਂ ਦੀ ਉਸ ਟਾਈਮ ਦੇ ਉੱਤੇ ਨੌਲੇਜ ਵੀ ਨਹੀਂ ਸੀ ਹੋਈ। ਜੇਕਰ ਹੁਣ ਇਸ ਵਾਰ ਰਿਪੀਟ ਮੋਡ ਆਊਗਾ ਤਾਂ ਆਪਾਂ ਨੂੰ ਸਪੈਸ਼ਲ ਜਿਹੜੀਆਂ ਇੰਸਟਰਕਸ਼ਨ ਆਉਣਗੀਆਂ ਉਹਦੇ ਤੇ ਲਿਖਿਆ ਆਊਗਾ ਕਿ ਰਿਪੀਟ ਤੁਸੀਂ ਮੋਡ ਲਾਉਣਾ ਕਿ ਨਹੀਂ ਲਾਉਣਾ, ਕਿਉਂਕਿ ਜਿੱਥੋਂ ਤੱਕ ਮੈਨੂੰ ਪਤਾ ਜਿਹੜਾ 2021 'ਚ ਲੀਗਲ ਕਲਰਕ ਦਾ ਐਗਜ਼ਾਮ ਹੋਇਆ ਸੀ ਉਹਦੀ ਇੰਸਟਰਕਸ਼ਨ ਦੇ ਵਿੱਚ ਸ਼ਾਇਦ ਇਹੀ ਲਿਖਿਆ ਹੋਇਆ ਵਾ ਕਿ ਇਹਦੇ ਵਿੱਚ ਤੁਸੀਂ 10 ਮਿੰਟ ਤੋਂ ਪਹਿਲਾਂ ਤੁਸੀਂ ਆਪਣਾ ਪੈਰਾ ਸਬਮਿਟ ਨਹੀਂ ਕਰ ਸਕਦੇਗੇ, ਠੀਕ ਆ। ਸੋ ਰਿਪੀਟ ਮੋਡ ਦਾ ਕੋਈ ਉਹਨਾਂ ਨੇ ਅਜੇ ਤੱਕ ਫਿਲਹਾਲ ਕੋਈ ਆਪਾਂ ਨੂੰ ਕਲੈਰਿਟੀ ਨਹੀਂ ਕਿ ਰਿਪੀਟ ਮੋਡ ਹੋਊਗਾ ਕਿ ਨਹੀਂ ਹੋਊਗਾ। ਜਿੱਥੋਂ ਤੱਕ ਮੈਨੂੰ ਲੱਗਦਾ 90% ਰਿਪੀਟ ਮੋਡ ਇਸ ਵਾਰ ਨਹੀਂ ਹੋਊਗਾ, ਠੀਕ ਆ। ਸੋ ਦੇਖੋ ਇਹ ਭੁੱਲ ਹੀ ਗਈ ਕਿ ਮੈਂ ਗਲਤੀ ਚੈੱਕ ਕਰ ਲਵਾਂ। ਸੋ ਇਹਨਾਂ ਨੇ ਗਲਤੀ ਚੈੱਕ ਕਰਨ ਦਾ ਵੀ ਥੋੜਾ ਜਿਹਾ ਹੋ ਨਹੀਂ ਰਿਹਾ ਵੀ ਮੈਂ ਆਪਦੀਆਂ ਗਲਤੀਆਂ, ਮਤਲਬ ਇਹਨਾਂ ਨੇ ਮਤਲਬ ਇੱਕ ਤਰ੍ਹਾਂ ਨਾਲ ਆਇਆ ਨਾ ਵੀ 300 ਪੈਰਾ ਇਹਨਾਂ ਨੇ ਪਹਿਲਾਂ ਲਾਤਾ ਹੋਏਗਾ। ਸੋ 300 ਪੈਰਾ ਮੰਨ ਲਓ ਇਹਨਾਂ ਨੇ 8 ਮਿੰਟਾਂ ਦੇ ਵਿੱਚ 300 ਵਰਡ ਇਹਨਾਂ ਨੇ 8 ਮਿੰਟਾਂ 'ਚ ਲਾਤੇ। ਉਸ ਤੋਂ ਬਾਅਦ ਇਹ ਰੀਅਟੈਂਪਟ ਕਰਨ, ਮਤਲਬ ਦੁਬਾਰਾ ਟਾਈਪ ਕਰਨ ਲੱਗ ਗਏ, ਕਿਉਂਕਿ ਰੀਟਾਈਪ ਦਾ ਆਪਸ਼ਨ ਸੀਗਾ। ਸੋ ਜਦੋਂ ਇਹ ਦੁਬਾਰਾ ਟਾਈਪ ਕਰਨ ਲੱਗ ਗਏ, ਠੀਕ ਆ, ਸੋ ਉਹਦੇ ਨਾਲ ਇਹਨਾਂ ਦੀ ਕੀ ਹੋਈ ਜੀ, ਗਲਤੀ ਕਰਦੀਆਂ ਆਰਾਮ ਨਾਲ ਕਰਨਾ, ਬਸ ਸਪੀਡ ਦੀ ਪੈ ਗਈ ਕਿ ਜ਼ਿਆਦਾ ਤੋਂ ਜ਼ਿਆਦਾ ਆਵੇ, ਬਸ ਐਕੂਰੇਸੀ ਵੱਲ ਧਿਆਨ ਨਹੀਂ ਗਿਆ। ਫਿਰ ਇਹਨਾਂ ਨੇ ਓਵਰ ਕੌਨਫੀਡੈਂਸ ਲੱਗਦਾ। ਦੇਖੋ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ ਤੁਸੀਂ ਓਵਰ ਕੌਨਫੀਡੈਂਟ ਬਿਲਕੁਲ ਨਹੀਂ ਹੋਣਾਗਾ। ਜਦੋਂ ਤੁਹਾਡੇ ਇੰਨੇ ਵਰਡ ਤੁਹਾਨੂੰ ਪਤਾ ਵਾ ਕਿ ਹਾਂ ਮੇਰੇ 10 ਚੈਂਕ ਖਤਮ ਹੋ ਗਏ ਹੋਏ ਆ, 10 ਚੈਂਕ ਖਤਮ ਹੋ ਗਿਆ, ਜੇਕਰ ਤੁਹਾਡੇ ਕੋਲ 1 ਤੋਂ 2 ਮਿੰਟ ਬਚਦੇ ਨੇ, ਸੋ ਉਦੋਂ ਤੁਸੀਂ ਉੱਪਰ ਜਾ ਕੇ ਆਪਣੀਆਂ ਗਲਤੀਆਂ ਚੈੱਕ ਕਰ ਸਕਦੇ ਹੋ। ਬਾਕੀ ਪਹਿਲਾਂ ਹੀ ਤੁਸੀਂ ਇੰਨਾ ਕੁ ਧਿਆਨ ਰੱਖਣਾ ਕਿ ਗਲਤੀਆਂ ਤੁਹਾਡੀਆਂ ਨਾ ਹੋਣ, ਬਸ ਸਿੰਪਲ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਪਹਿਲਾਂ ਕੋਸ਼ਿਸ਼ ਕਰਨੀ ਹੈ ਕਿ ਗਲਤੀਆਂ ਨਾ ਹੋਣ, ਵਧੀਆ ਤਰੀਕੇ ਨਾਲ ਟਾਈਪਿੰਗ ਕਰਨੀ ਆ, ਠੀਕ ਆ। ਸੋ ਹੁਣ ਆਪਾਂ ਅਗਲੇ ਕੈਂਡੀਡੇਟ ਦੇਖਦੇ ਹਾਂ ਜੀ। ਅਗਲੇ ਕੈਂਡੀਡੇਟ ਆਪਣੇ ਕੀ ਕਹਿੰਦੇ ਨੇ, ਠੀਕ ਹੈ ਜੀ। ਸੋ 1 ਮਿੰਟ ਦੇਣਾ ਜੀ ਬਸ। ਸੋ ਦੇਖੋ ਜੀ ਹੁਣ ਇੱਕ ਇਹਨਾਂ ਨੇ ਆਪਾਂ ਨੂੰ ਆਪਣੀ ਉਹਦੇ ਉੱਤੇ ਰਿਪਲਾਈ ਕੀਤਾ ਹੋਇਆ ਵਾ
ਆਪਣੇ YouTube ਚੈਨਲ ਦੇ ਉੱਤੇ ਜਿਹੜੀ ਮੈਂ ਪੋਸਟ ਪਾਈ ਸੀ ਉਹਦੇ ਵਿੱਚ ਅਪਲਾਈ ਕੀਤਾ ਅਚਰਾ KSG ਨੇ, ਠੀਕ ਆ। ਸੋ ਆਪਾਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕਿ ਇੱਕ ਹੈਲਪ ਦੇ ਤੌਰ ਦੇ ਉੱਤੇ ਵਧੀਆ ਰਿਪਲਾਈ ਕੀਤੇ ਨੇ, ਜਾਂ ਜਿੱਥੋਂ ਵੀ ਆਪਾਂ ਨੂੰ ਡਾਟਾ ਮਿਲਿਆ ਸਭ ਦਾ ਬਹੁਤ ਬਹੁਤ ਧੰਨਵਾਦ, ਠੀਕ ਹੈ। ਸੋ ਇਹਦੇ ਨਾਲ ਇਹੀ ਆ ਕਿ ਨਵੇਂ ਕੈਂਡੀਡੇਟ ਦਾ ਜੋ 2022-23 ਦੇ ਵਿੱਚ ਵੀ ਐਗਜ਼ਾਮ ਦੇਣਗੇ ਉਹਨਾਂ ਨੂੰ ਵੀ ਬੈਨੀਫਿਟ ਹੋਏਗਾ, ਜਿਹੜੇ ਕਿ ਹੁਣ ਕਲਰਕ ਦੀਆਂ ਨਵੀਆਂ ਭਰਤੀਆਂ ਨੇ, ਕਿਉਂਕਿ ਇਹਦੇ ਵਿੱਚ ਵੀ ਟਾਈਪਿੰਗ ਹੋਣਾ। ਜਿਹੜੇ 2021 ਵਾਲੇ 21 ਟਾਈਪਿੰਗ ਵਾਲੇ ਆ ਉਹਨਾਂ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ ਇਹਦੇ 'ਚ। ਦੇਖੋ ਜੀ, ਡੈਲ ਦਾ ਕੀਬੋਰਡ ਸੀ, ਉਹ ਕਹਿੰਦੇ ਜੀ ਫਲੈਟ ਕੀਬੋਰਡ ਸੀਗਾ। ਦੇਖੋ ਆਹ ਵਾਲੀ ਚੀਜ਼ ਮੈਂ ਬਾਰ-ਬਾਰ ਸੁਣੀ ਆ ਕਿ ਡੈਲ ਦਾ ਜਿਹੜਾ ਫਲੈਟ ਕੀਬੋਰਡ ਆ ਰਹੇ ਨੇ 2021 ਟਾਈਪਿੰਗ ਟੈਸਟ ਦੇ ਵਿੱਚ ਵੀ ਮੈਂ ਸੁਣਿਆ ਵਾ ਕਿ ਜਿਹੜਾ ਲੀਗਲ ਕਲਰਕ ਦਾ ਹੋਇਆ ਸੀ ਉਹਦੇ ਵਿੱਚ 2021 ਦੇ ਵਿੱਚ ਵੀ ਫਲੈਟ ਕੀਬੋਰਡ ਸੀ। ਟਾਈਪਿੰਗ ਸਾਊਂਡ ਨਾਲ ਟਾਈਪਿੰਗ ਸਪੀਡ ਤੇ ਤਾਂ ਜ਼ਰੂਰ ਅਸਰ ਪੈਂਦਾ ਜੇਕਰ ਤੁਸੀਂ ਘਰ ਇਕੱਲੇ ਹੀ ਪ੍ਰੈਕਟਿਸ ਕੀਤੀ ਹੋਈ ਹੋਵੇ। ਦੇਖੋ ਜੀ, ਤੁਸੀਂ ਕਦੇ ਵੀ ਇਸ ਤਰ੍ਹਾਂ ਪ੍ਰੈਕਟਿਸ ਨਹੀਂ ਕਰਨੀ ਕਿ ਜੇਕਰ ਤੁਸੀਂ ਮੰਨ ਲਓ ਸਪੋਜ਼ ਕਰ ਲਓ ਕਿ ਇਸ ਟਾਈਮ ਦੇ ਉੱਤੇ ਤੁਸੀਂ ਤਿਆਰੀ ਕਰ ਰਹੇ ਹੋ, ਮੈਂ ਤੁਹਾਨੂੰ ਬਾਰ-ਬਾਰ ਮੈਂ ਇੱਕ ਵੀਡੀਓ ਵੀ ਸਪੈਸ਼ਲ ਬਣਾਈ ਹੈ ਕਿ ਟਾਈਪਿੰਗ ਸਾਊਂਡ ਲਾ ਕੇ ਕਰੋ ਤੁਸੀਂ, ਉਹਦੇ ਨਾਲ ਸਪੀਡ ਤੇ ਅਸਰ ਪੈਣਾ ਹੀ ਪੈਣਾ ਤੁਹਾਡਾ 100%। ਸੋ ਘਰੇ ਹੀ ਜੇ ਤੁਸੀਂ ਟਾਈਪਿੰਗ ਦੀ ਤਿਆਰੀ ਕਰ ਰਹੇ ਹੋ ਤਾਂ ਟਾਈਪਿੰਗ ਸਾਊਂਡ ਲਗਾ ਲਓ, ਚਾਹੇ ਹੈੱਡਫੋਨ ਲਗਾ ਲਓ, ਚਾਹੇ ਤੁਸੀਂ ਵੱਧ ਆਵਾਜ਼ ਦੇ ਵਿੱਚ ਕਰਕੇ ਘੱਟੋ ਘੱਟ ਜੇ ਤੁਸੀਂ 6 ਪੈਰੇ ਲਾ ਰਹੇ ਹੋ ਤਾਂ 3 ਪੈਰੇ ਇਸ ਤਰ੍ਹਾਂ ਲਾਓ ਜਿਹੜੇ ਟਾਈਪਿੰਗ ਸਾਊਂਡ ਲੱਗੀ ਹੋਵੇ, 3 ਪੈਰੇ ਤੁਸੀਂ ਨਾਰਮਲੀ ਲਗਾ ਲਓ, ਠੀਕ ਆ। ਸੋ ਇਹਦਾ ਧਿਆਨ ਰੱਖਣਾ ਵਾ। ਹੁਣ ਉਹ ਕਹਿੰਦੇ ਜੀ ਹਾਂਜੀ ਬਿਲਕੁਲ, ਇਹਨਾਂ ਨੂੰ ਮੈਂ ਪੁੱਛਿਆ ਵਾ ਕਿ ਡੈਲ ਦਾ ਜਿਹੜਾ ਆਪਣਾ ਐਗਜ਼ਾਮ ਦਿੱਤਾ ਸੀ, ਡੈਲ ਫਲੈਟ ਕੀਬੋਰਡ ਆਈ ਸੀ, ਹਾਂਜੀ ਉਹ PSSB ਕਲਰਕ ਦੀ ਹੀ ਗੱਲ ਕਰ ਰਹੇ ਆ। PSSB ਦਾ ਇਹਨਾਂ ਨੇ 2018 ਚ ਟੈਸਟ ਦਿੱਤਾ ਸੀਗਾ, ਠੀਕ ਆ ਜੀ, 2018 ਦੇ ਵਿੱਚ ਟੈਸਟ ਦਿੱਤਾ ਸੀਗਾ ਤਾਂ 2018 ਦੇ ਟੈਸਟ ਦੀ ਹੀ ਇਹ ਗੱਲ ਕਰ ਰਹੇ ਨੇ ਕਿ ਇਹਦੇ ਵਿੱਚ ਡੈਲ ਦਾ ਕੀਬੋਰਡ ਆਇਆ ਸੀ। ਸੋ ਤੁਸੀਂ ਕੋਸ਼ਿਸ਼ ਕਰੋ ਕਿ ਫਲੈਟ ਕੀਬੋਰਡ ਤੇ ਵੀ ਪ੍ਰੈਕਟਿਸ ਕਰ ਲਓ ਜੇਕਰ ਤੁਸੀਂ ਦੂਜੇ ਦੇ ਉੱਤੇ ਕਰ ਰਹੇ ਹੋ, ਕਿਉਂਕਿ ਬਾਅਦ ਵਿੱਚ ਤੁਹਾਨੂੰ ਉੱਥੇ ਜਾ ਕੇ ਇੱਕਦਮ ਤੁਹਾਨੂੰ ਥੋੜਾ ਜਿਹਾ ਔਖਾ ਹੋ ਜਾਊਗਾ ਜੇਕਰ ਤੁਸੀਂ 2 ਜਾਂ 3 ਆਪਣੇ ਉਹਦੇ ਉੱਤੇ ਪ੍ਰੈਕਟਿਸ ਨਹੀਂ ਕੀਤੀ। ਹੁਣ ਦੇਖੋ ਜੀ, ਇਹ ਤਾਂ ਆਪਾਂ ਹਾਂਜੀ ਇਹਨਾਂ ਨੇ ਤਾਂ ਆਪਣਾ ਐਕਸਪੀਰੀਅੰਸ ਪਹਿਲਾਂ ਹੀ ਸ਼ੇਅਰ ਕਰ ਦਿੱਤਾ ਸੀ ਆਪਾਂ ਨੂੰ। ਕੁਲਜੀਤ ਰੰਧਾਵਾ ਆਪਾਂ ਕਰ ਚੁੱਕੇ ਹਾਂ, ਠੀਕ ਆ। ਹੁਣ ਜੀ ਇਹਨਾਂ ਦਾ ਵੀ ਪੰਜਾਬੀ ਦੇ ਵਿੱਚ ਫੇਲ ਹੋਣਾ, ਹਾਂਜੀ ਇਹ ਵੀ ਆਪਾਂ ਕਰ ਲਿਆ ਹੋਇਆ, ਠੀਕ ਆ। ਸੋ ਇਹ ਵੀ ਆਪਾਂ ਹੁਣ ਜੀ ਆ ਰਾਜਵਿੰਦਰ ਕੌਰ ਜੀ ਨੇ, ਇਹਨਾਂ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ ਹੋਇਆ। ਇਹ ਕਹਿੰਦੇ ਆ ਜੀ, ਸੋ ਇਹਨਾਂ ਦਾ ਟੈਲੀਗ੍ਰਾਮ ਦੇ ਉੱਤੇ ਮੈਸੇਜ ਆਇਆ ਸੀ ਮੈਨੂੰ ਜਿੱਦਣ ਮੈਂ ਪੋਸਟ ਪਾਈ ਸੀ। ਸੋ ਇਹ ਕਹਿੰਦੇ ਜੀ ਮੈਂ ਟਾਈਪਿੰਗ ਟੈਸਟ ਦਿੱਤਾ ਸੀ 2018 ਦੇ ਵਿੱਚ, ਮੇਰਾ ਪੰਜਾਬੀ ਕਲੀਅਰ ਨਹੀਂ ਸੀ ਹੋਇਆ। ਇਹਨਾਂ ਦਾ ਪੰਜਾਬੀ ਦਾ ਜਿਹੜਾ ਟੈਸਟ ਸੀ ਉਹ ਕਲੀਅਰ ਨਹੀਂ ਸੀ ਹੋਇਆ। 32-35 ਸਪੀਡ ਆਉਂਦੀ ਸੀ ਉੱਥੇ, ਜ਼ਿਆਦਾ ਆਵਾਜ਼ ਕਰਕੇ 29 ਦੀ ਸਪੀਡ ਰਹਿ ਗਈ ਸੀ। ਸੋ ਇਸ ਵਾਰ ਮੈਂ ਟਾਈਪਿੰਗ ਸਾਊਂਡ ਲਗਾ ਕੇ ਪ੍ਰੈਕਟਿਸ ਕਰਦੀ ਹਾਂ, ਮੇਰੀ 40-45 ਆ ਰਹੀ ਹੈ ਇਸ ਟਾਈਮ। ਥੈਂਕ ਯੂ ਸਰ, ਬਹੁਤ ਵਧੀਆ ਕੰਮ ਕਰ ਰਹੇ ਹੋ। ਸੋ ਉਸ ਟਾਈਮ ਸਾਨੂੰ ਉਹ ਕਹਿੰਦੇ ਜੀ ਇੰਨਾ ਪਤਾ ਨਹੀਂ ਸੀ ਕਿ ਇੰਨੀ ਜ਼ਿਆਦਾ ਸਾਊਂਡ ਹੁੰਦੀ, ਤੇ ਇੱਕ ਪਹਿਲੀ ਵਾਰ ਟੈਸਟ ਦਿੱਤਾ ਸੀ ਤਾਂ ਕਰਕੇ ਨਰਵਸ ਹੋ ਗਏ ਸੀ। ਬਸ ਉਹੀ ਆ ਕਿ ਨਰਵਸ ਨਹੀਂ ਹੋਣਾ ਤੁਸੀਂ, ਨਰਵਸ ਤਾਂ ਬਿਲਕੁਲ ਇਹਦਾ ਤਾਂ ਤੁਸੀਂ ਵਰਕਾ ਪਾੜ ਦੋਗੇ, ਤੁਸੀਂ ਉੱਥੇ ਕੌਨਫੀਡੈਂਸ ਨਾਲ ਜਾਣਾ ਵਾ, ਨਰਵਸ ਨਹੀਂ ਹੋਣਾ, ਓਵਰ ਕੌਨਫੀਡੈਂਸ 'ਚ ਵੀ ਨਹੀਂ ਜਾਣਾਗਾ, ਠੀਕ ਆ। ਬਸ ਇਹੀ ਆ ਕਿ ਘਰੇ ਤੁਹਾਡੀ 40 ਦੇ ਆਸ-ਪਾਸ ਸਪੀਡ ਆ ਰਹੀ ਆ ਤਾਂ ਉੱਥੇ ਹੋ ਜਾਏਗੀ। ਜ਼ਰੂਰੀ ਨਹੀਂ ਕਿ 32-35 ਵਾਲੇ ਦਾ ਉੱਥੇ ਟੈਸਟ ਨਹੀਂ ਨਿਕਲੇਗਾ, 32-35 ਵਾਲਾ ਵੀ ਟੈਸਟ ਕੱਢੇਗਾ। ਬਟ ਦਿੱਕਤ ਉਹੀ ਆ ਕਿ ਉਸ ਟਾਈਮ ਜੇਕਰ ਤੁਸੀਂ ਪੂਰਾ ਸੇਫ ਹੋ ਕੇ ਚੱਲਣਾ ਤਾਂ ਘਰੇ ਤੁਸੀਂ 40+ ਦੀ ਤਿਆਰੀ ਰੱਖੋ, ਕਿਉਂਕਿ ਉੱਥੇ ਪੈਰਾ ਥੋੜਾ ਜਿਹਾ ਔਖਾ ਹੋ ਗਿਆ ਤਾਂ 32-35 ਵਾਲੇ ਨੂੰ ਥੋੜਾ ਜਿਹਾ ਮੁਸ਼ਕਲ ਹੋ ਜਾਏਗੀ, ਠੀਕ ਆ। ਸੋ ਇਹ ਇਹਨਾਂ ਨੇ ਆਪਣਾ ਤਜਰਬਾ ਸ਼ੇਅਰ ਕੀਤਾ, ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਵਾ ਆਪਾਂ, ਠੀਕ ਆ। ਸੋ ਅਗਲੇ ਕੈਂਡੀਡੇਟ ਦੇਖਦੇ ਹਾਂ ਜੀ। ਹੁਣ ਇਹ ਕੈਂਡੀਡੇਟ ਕੀ ਲਿਖਦੇ ਆ ਵੀ 2018 ਟਾਈਪਿੰਗ ਟੈਸਟ ਵਾਲੇ ਨੇ, ਠੀਕ ਆ। ਇਹਨਾਂ ਨੇ ਲਿਖਿਆ ਹੋਇਆ ਵਾ ਜੀ ਕਿ ਲਾਸਟ ਟਾਈਮ ਜਦ ਇਹਨਾਂ ਨੇ ਐਗਜ਼ਾਮ ਦਿੱਤਾ ਸੀ ਤਾਂ ਮੈਨੂੰ ਕੁਝ ਵੀ ਜ਼ਿਆਦਾ ਨਹੀਂ ਸੀ ਪਤਾ ਟਾਈਪਿੰਗ ਬਾਰੇ, ਨਾ ਹੀ ਕਦੇ ਆਨਲਾਈਨ ਪ੍ਰੈਕਟਿਸ। ਦੇਖੋ ਉਸ ਟਾਈਮ ਦੇ ਉੱਤੇ ਨਾ ਲੋਕਾਂ ਨੂੰ ਪਹਿਲਾਂ ਇਹ ਨਹੀਂ ਸੀ ਪਤਾ ਕੈਂਡੀਡੇਟਸ ਨੂੰ ਕਿ ਇਹ ਆਫਲਾਈਨ ਹੋਊਗਾ ਕਿ ਆਨਲਾਈਨ ਹੋਊਗਾ, ਕਿਉਂਕਿ ਉਸ ਤੋਂ ਪਹਿਲਾਂ ਸ਼ਾਇਦ ਆਫਲਾਈਨ ਵੀ ਮਤਲਬ ਇੱਕ ਪੇਜ ਦੇ ਦਿੰਦੇ ਹੁੰਦੇ ਸੀ, ਪੇਜ ਦੇ ਕੇ ਤੁਸੀਂ ਪੇਜ ਤੋਂ ਟਾਈਪ ਕਰਕੇ ਕਰਨਾ ਹੁੰਦਾ ਸੀ। ਬਟ ਚੰਕ ਸਿਸਟਮ ਵੀ ਨਹੀਂ, ਜਿੱਦਾਂ ਪਹਿਲਾਂ ਪੈਰਾਗ੍ਰਾਫ ਟਾਈਪ ਆਉਂਦਾ ਹੁੰਦਾ ਸੀ ਕਿ ਪੂਰਾ, ਜਦੋਂ ਅਸੀਸ ਦੀ ਚੱਲਦੀ ਹੁੰਦੀ ਸੀ, ਠੀਕ ਆ, ਪਹਿਲਾਂ ਅਸੀਸ ਫੌਂਟ ਹੁੰਦਾ ਸੀਗਾ। ਬਟ ਰਾਵੀ ਟਾਈਮ ਇਹਨਾਂ ਨੇ ਚੰਕ ਸਿਸਟਮ ਕਰਤਾ ਸੀਗਾ, ਤੇ ਚੰਕ ਸਿਸਟਮ ਵੀ ਇਹਨਾਂ ਨੇ ਆਨਲਾਈਨ ਟਾਈਪ ਕਰਤਾ ਸੀ, ਮਤਲਬ ਆਫਲਾਈਨ ਤੁਹਾਨੂੰ ਪੇਜ ਤੋਂ ਕਰਨ ਦੀ ਨਹੀਂ ਸੀ ਲੋੜ ਪੈਂਦੀ, ਠੀਕ ਆ। ਸੋ ਉਹ ਕਹਿੰਦੇ ਜੀ ਪੰਜਾਬੀ ਦੀ ਤਾਂ ਕਦੇ ਵੀ 30 ਦੀ ਸਪੀਡ ਇਹਨਾਂ ਦੀ ਆਈ ਨਹੀਂ ਸੀ ਕਦੇ, ਪਰ ਐਗਜ਼ਾਮ ਟਾਈਮ ਉੱਥੇ ਲੱਕਲੀ ਪਤਾ ਨਹੀਂ ਕਿੱਦਾਂ ਮੇਰੀ ਸਪੀਡ 30 ਦੀ ਨਿਕਲ ਗਈ, ਤੇ ਈਵਨ ਮੈਂ ਰਿਪੀਟ ਵੀ ਕਰਤਾ ਸੀ 1 ਮਿੰਟ ਲਈ। ਦੇਖੋ ਹੁਣ ਇਹਦੇ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ, ਦੇਖੋ ਜੀ ਹੁਣ ਉਹਨਾਂ ਨੇ ਕਦੇ ਵੀ ਆਨਲਾਈਨ ਟਾਈਪਿੰਗ ਨਹੀਂ ਸੀ ਕੀਤੀ, ਠੀਕ ਆ। ਆਨਲਾਈਨ ਟਾਈਪਿੰਗ ਇਹਨਾਂ ਨੇ ਕਦੇ ਪ੍ਰੈਕਟਿਸ ਇਹਨਾਂ ਨੇ ਕਦੇ ਵੀ ਨਹੀਂ ਸੀ ਕੀਤੀ, ਬਟ ਆਫਲਾਈਨ ਤਾਂ ਉਹਨਾਂ ਦੀ ਬਹੁਤ ਵਧੀਆ ਪ੍ਰੈਕਟਿਸ ਹੋ ਗਈ ਨਾ। ਸੋ ਆਨਲਾਈਨ ਉਹਨਾਂ ਨੂੰ ਫਿਰ ਵੀ ਬਹੁਤ ਸੌਖਾ ਲੱਗਾ। ਮੈਂ ਈਜ਼ੀਲੀ ਕਹਿੰਦਾ ਹੁੰਦਾ ਵਾਂ ਕਿ ਜਦੋਂ ਵੀ ਤੁਸੀਂ ਟਾਈਪਿੰਗ ਕਰਨੀ ਆ, ਟਾਈਪਿੰਗ ਦੀ ਤੁਸੀਂ ਤਿਆਰੀ ਨਾਲ ਆਫਲਾਈਨ ਜ਼ਰੂਰ ਕਰੋ। ਜੇਕਰ ਤੁਹਾਡੀ ਸਪੀਡ ਵਧੀਆ ਵੀ ਬਣ ਰਹੀ ਆ ਤਾਂ ਤੁਸੀਂ ਕੋਈ ਗੱਲ ਨਹੀਂ, ਇੱਕ ਨਿਊਜ਼ਪੇਪਰ ਲਓ, 2 ਦਿਨ ਬਾਅਦ 3 ਦਿਨ ਬਾਅਦ ਤੁਸੀਂ ਆਫਲਾਈਨ ਅੱਧਾ ਘੰਟਾ, ਪੌਣਾ ਘੰਟਾ, 1 ਘੰਟਾ ਲਗਾਓ ਤੁਸੀਂ ਉਹਦੇ ਉੱਤੇ। ਜਦੋਂ ਤੁਸੀਂ ਆਫਲਾਈਨ ਲਾਓਗੇ ਨਾ, ਆਫਲਾਈਨ ਐਕਸਪੀਰੀਅੰਸ ਤੁਹਾਡਾ, ਕਿਉਂਕਿ ਉਹਦੇ ਵਿੱਚ ਤੁਸੀਂ ਜ਼ਿਆਦਾ ਉਹਦੇ ਉੱਤੇ ਨਹੀਂ ਜਾਓਗੇ, ਉਹਦੇ ਨਾਲ ਤੁਹਾਡੀ ਸਪੀਡ ਬਹੁਤ ਜ਼ਿਆਦਾ ਵਧੀਆ ਵਧੇਗੀ, ਬਹੁਤ ਜ਼ਿਆਦਾ। ਜਿਨ੍ਹਾਂ ਦੀ ਘੱਟ ਆ ਉਹਨਾਂ ਨੂੰ ਤਾਂ ਮੈਂ ਬਾਰ-ਬਾਰ ਰਿਕਮੈਂਡ ਕਰਦਾ ਕਿ ਆਫਲਾਈਨ ਪੈਰੇ ਲਾਓ ਤੁਸੀਂ। ਸੋ ਜਿਨ੍ਹਾਂ ਦੀ ਸਪੀਡ ਵਧੀਆ ਵੀ ਆ ਰਹੀ ਆ ਉਹਨਾਂ ਨੂੰ ਵੀ ਹਫਤੇ ਦੇ ਵਿੱਚ 1-2 ਦਿਨ ਆਫਲਾਈਨ ਪੈਰਾ ਲਾਉਣਾ ਚਾਹੀਦਾ ਵਾ। ਆਰਾਮ ਦੇ ਨਾਲ ਤੁਸੀਂ ਲਾਓ, ਉਹ ਨਿਊਜ਼ਪੇਪਰ ਲਵੋ, ਚਾਹੇ ਤੁਸੀਂ ਮੋਬਾਈਲ ਈ ਨਿਊਜ਼ਪੇਪਰ ਕਰ ਲਓ। ਸੋ ਇਹ ਜ਼ਰੂਰੀ ਆ। ਸੋ ਕਹਿੰਦੇ ਪੂਰੇ ਲੈਬ 'ਚ ਸਿਰਫ ਇਹਨਾਂ ਦਾ ਹੀ ਟਾਈਪਿੰਗ ਦਾ ਜੋ ਪੰਜਾਬੀ ਟਾਈਪਿੰਗ ਟੈਸਟ ਸੀਗਾ ਉਹ ਕਲੀਅਰ ਹੋਇਆ ਸੀ, ਠੀਕ ਆ ਜੀ। ਇਹ ਵੀ ਤੁਸੀਂ ਇੱਕ ਚੀਜ਼ ਦਾ ਮਤਲਬ ਇਹ ਧਿਆਨ ਦੇਣਾ ਵਾ ਕਿ ਪੂਰੀ ਲੈਬ 'ਚ ਸੋ ਸਿਰਫ ਇਹਨਾਂ ਦਾ ਟੈਸਟ ਕਲੀਅਰ ਹੋਇਆ ਸੀ। ਸੋ ਉਹ ਕਹਿੰਦੇ ਨੇ ਜੀ ਉੱਥੇ ਟੀਚਰ ਸੀਗੇ, ਮਤਲਬ ਟੀਚਰਾਂ ਦੀ ਡਿਊਟੀ ਲੱਗੀ ਹੋਊਗੀ 1-2 ਦੀ,
ਉਹ ਕਹਿੰਦੇ ਆ ਜੀ ਉਹਨਾਂ ਨੇ ਬਹੁਤ ਹੌਸਲਾ ਦਿੱਤਾ ਕਿ ਵੈਰੀ ਗੁੱਡ, ਤੁਸੀਂ ਤਾਂ ਪੰਜਾਬੀ ਦੀ ਮਤਲਬ ਟਾਈਪਿੰਗ ਸਪੀਡ ਕੱਢਤੀ, ਪੰਜਾਬੀ ਉਹ ਔਖੀ ਲੱਗਦੀ ਹੁੰਦੀ ਆ, ਇੰਗਲਿਸ਼ ਦਾ ਤਾਂ ਕੋਈ ਚੱਕਰ ਨਹੀਂ ਸੀ ਜੇ ਉਹ, ਮਤਲਬ ਉਹਨਾਂ ਨੇ ਇਹਨਾਂ ਨੂੰ ਕਿਹਾ ਹੋਊਗਾ ਵੀ ਪੂਰੇ ਸੈਂਟਰ ਦੇ ਵਿੱਚ ਸਿਰਫ ਤੁਸੀਂ ਹੀ ਟਾਈਪਿੰਗ ਕਲੀਅਰ ਕੀਤੀ ਆ। ਤੇ ਇੰਗਲਿਸ਼ ਟਾਈਪਿੰਗ ਦੇ ਵਿੱਚ ਜਦੋਂ ਉਹਨਾਂ ਦੇ ਮਤਲਬ ਚੇਅਰ ਦੇ ਕੋਲ ਆ ਕੇ ਖੜੇ ਹੋ ਗਏ, ਮਤਲਬ ਉਹਦੇ ਨਾਲ ਥੋੜਾ ਜਿਹਾ ਫਰਕ ਤਾਂ ਪੈ ਰਿਹਾ, ਮਤਲਬ ਟਾਈਪਿੰਗ ਕਰਦੇ ਕਰਦੇ ਉਹ ਦੇਖਦੇ ਹੋਣਗੇ ਕਿ ਵੀ ਹਾਂ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਪੰਜਾਬੀ ਕੱਢਦੀ, ਦੇਖਦੇ ਆ ਇੰਗਲਿਸ਼ ਕੱਢਦੇ ਆ ਕਿ ਨਹੀਂ। ਤੇ ਇੰਗਲਿਸ਼ ਟਾਈਪਿੰਗ ਜੋ ਬਹੁਤ ਈਜ਼ੀ ਸੀ ਉਹਨਾਂ ਲਈ, ਠੀਕ ਆ, ਉੱਥੇ ਇਹ ਨਰਵਸ ਹੋ ਗਏ ਤੇ ਮਤਲਬ ਥੋੜਾ ਜਿਹਾ ਦਿੱਕਤ ਮਤਲਬ ਹੋਣ ਲੱਗ ਗਈ, ਇਹਨਾਂ ਨੂੰ ਨਰਵਸ ਹੋ ਗਏ। ਸੋ ਉਹ ਕਹਿ ਰਹੇ ਆ ਕਿ ਪਲੀਜ਼ ਟੈਲ ਆਲ ਕਿ ਜੋ ਕੋਈ ਵੀ ਸਰਾਣੇ ਖੜ ਕੇ ਦੇਖਣ ਲੱਗ ਜਾਂਦਾ ਤਾਂ ਵੀ ਟਾਈਪਿੰਗ ਤੇ ਇਫੈਕਟ ਪੈਂਦਾ। ਸੋ ਇਹ ਤਾਂ ਜੈਨੂਇਨ ਜੀ ਗੱਲ ਆ, ਤੁਸੀਂ ਖੁਦ ਕਿਸੇ ਨੂੰ ਲਿਆ ਕੇ ਆਪਦੇ ਕਿਸੇ ਫੈਮਿਲੀ ਮੈਂਬਰ ਨੂੰ ਨਾ ਆਪਣੇ ਕੋਲੇ ਖੜਾ ਲਓ, ਜਦੋਂ ਤੁਸੀਂ ਮੰਨ ਲਓ ਟਾਈਪਿੰਗ ਕਰ ਰਹੇ ਹੋ, ਕਿਸੇ ਵੀ ਫੈਮਿਲੀ ਮੈਂਬਰ ਨੂੰ, 2 ਫੈਮਿਲੀ ਮੈਂਬਰ ਨੂੰ, ਕਿਸੇ ਨੂੰ ਵੀ ਕਹਿ ਦਿਓ ਕਿ ਹਾਂ ਮੇਰੇ ਇੱਥੇ ਸਰਾਣੇ ਖੜ ਕੇ ਦੇਖਣ ਲੱਗ ਜਾਓ, ਬਿਲਕੁਲ ਤੁਸੀਂ ਖੁਦ ਦੇਖੋਗੇ ਤੁਹਾਡੀ ਟਾਈਪਿੰਗ ਸਪੀਡ ਤੇ ਅਸਰ ਹੋਊਗਾ। ਸੋ ਤੁਸੀਂ ਇਹ ਚੀਜ਼ ਦਾ ਵੀ ਧਿਆਨ ਰੱਖਣਾ ਵਾ, ਵਿੱਚ ਦੀ ਤੁਸੀਂ ਦੂਜੀ ਸਪੀਡ ਦਾ ਟਾਈਪਿੰਗ ਸਾਊਂਡ ਵੀ ਲਾ ਲਈ, ਸਾਰਾ ਕੁਝ ਕਰ ਲਿਆ, ਪਰ ਤੁਸੀਂ ਰੂਮ 'ਚ ਇਕੱਲੇ ਬੈਠੇ ਹੋ, ਕੋਸ਼ਿਸ਼ ਕਰੋਗੇ ਕਿ ਵਿੱਚ ਦੀ ਕਿਤੇ ਮਤਲਬ ਹਫ਼ਤੇ ਦੇ ਵਿੱਚ 2 ਦਿਨ ਹੋ ਗਿਆ, 3 ਦਿਨ ਹੋ ਗਿਆ, ਕਿਤੇ 1-2 ਪੈਰੇ ਦੇ ਵਿੱਚ ਪਿੱਛੇ ਆਪਣੇ ਕਿਸੇ ਪੇਰੈਂਟਸ ਨੂੰ ਜਾਂ ਕਿਸੇ ਭੈਣ ਭਾਈ ਨੂੰ, ਕਿਸੇ ਨੂੰ ਵੀ ਦੋਸਤ ਨੂੰ ਖੜਾ ਲਓ ਕਿ ਹਾਂ ਦੇਖ, ਬਸ ਸਿਰਫ ਦੇਖਣਾ ਵਾ ਉਹਨਾਂ ਨੇ। ਤੁਸੀਂ ਉਹਦੇ ਵਿੱਚ ਵੀ ਦੇਖੋਗੇ, ਉਹਦੇ ਵਿੱਚ ਵੀ ਥੋੜਾ ਜਿਹਾ ਬੰਦੇ ਨੂੰ ਨਰਵਸ ਫੀਲ ਹੋਣ ਲੱਗ ਜਾਂਦਾ ਵਾ, ਤੇ ਉਹਦੀ ਜਾਣ ਤੇ ਮਤਲਬ ਜਿੰਨੀ ਮਰਜ਼ੀ ਹੋ ਜਾਓ, ਥੋੜੀਆਂ ਬਹੁਤ ਗਲਤੀਆਂ ਉੱਥੇ ਵੀ ਹੋਣ ਲੱਗ ਜਾਂਦੀਆਂ। ਸੋ ਇਹ ਵੀ ਤੁਸੀਂ ਧਿਆਨ ਰੱਖਣਾ ਵਾ, ਠੀਕ ਆ। ਸੋ ਇਹਨੂੰ ਅਵਾਇਡ ਕੀਤਾ ਜਾਵੇ, ਬਸ ਇਹੀ ਐਕਸਪੀਰੀਅੰਸ ਸੀ ਮੇਰਾ। ਮੇਨ ਟੂ ਸੇ ਟੀਚਰ ਦੀਆਂ ਗੱਲਾਂ 'ਚ ਨਾ ਆਓ, ਉਹਨਾਂ ਨੇ ਉਸ ਟਾਈਮ ਬਹੁਤ ਪ੍ਰੈਸ਼ਰਾਈਜ਼ ਅਗਰ ਆਪਾਂ ਇਹਨਾਂ ਦੀ ਗੱਲ ਕਰੀਏ ਨਾ ਤਾਂ ਸੋ ਥੋੜਾ ਜਿਹਾ ਅਗਰ ਇਹਨਾਂ ਨੇ ਪਹਿਲਾਂ ਮਤਲਬ ਇਕੱਲੇ ਪ੍ਰੈਕਟਿਸ ਕੀਤੀ ਹੋਈ ਹੋਏਗੀ, ਸੋ ਉਸ ਟਾਈਮ ਦੇ ਉੱਤੇ ਜਦੋਂ ਇਹਨਾਂ ਦੇ ਇੱਕਦਮ ਪਿੱਛੇ ਆ ਕੇ 2 ਟੀਚਰ ਖੜੇ ਹੋ ਗਏ ਹੋਣਗੇ, ਸੋ ਥੋੜਾ ਇਹਨਾਂ ਦੇ ਉੱਤੇ, ਸੋ ਜੈਨੂਇਨ ਜੀ ਗੱਲ ਆ, ਜੇਕਰ ਤੁਸੀਂ ਵੀ ਇੱਕ ਵਾਰੀ ਤੁਸੀਂ ਦੇਖ ਲਓ ਨਾ, ਤੁਸੀਂ ਆਪਦੀ ਸਪੀਡ ਕੱਢ ਰਹੇ ਹੋ, ਜੇਕਰ ਤੁਹਾਡੀ 40 ਦੀ ਸਪੀਡ ਆ ਰਹੀ ਆ, ਤੁਹਾਡਾ ਕੋਈ ਪੇਰੈਂਟਸ ਨੂੰ ਜਾਂ ਕਿਸੇ ਨੂੰ ਵੀ ਦੋਸਤ ਨੂੰ ਪਿੱਛੇ ਖੜੇ ਕਰ ਲਓ ਤੇ ਤੁਸੀਂ ਟਾਈਪਿੰਗ ਕਰੋ, ਤਾਂ ਤੁਹਾਡੇ ਵੀ 2-3 ਵਰਡ ਤਾਂ ਤੁਹਾਡੇ ਵੀ ਗਿਰ ਜਾਏਗੀ। ਸੋ ਇਹ ਵੀ ਚੀਜ਼ ਦਾ ਤੁਸੀਂ ਧਿਆਨ ਰੱਖਣਾ, ਠੀਕ ਆ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਨੇ ਵੀ ਐਕਸਪਲੇਨ ਕੀਤਾ ਹੋਇਆ ਵਾ। ਨੈਕਸਟ ਕੈਂਡੀਡੇਟ ਦੇਖਦੇ ਹਾਂ ਜੀ ਆਪਾਂ। ਸੋ ਇਹ ਕਮੈਂਟ ਬਾਕਸਸ ਦੇ ਵਿੱਚ ਕੁਝ ਕੈਂਡੀਡੇਟਸ ਦੇ ਜੋ ਕਮੈਂਟ ਆਏ ਹੋਏ ਸੀ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ, ਠੀਕ ਆ। ਸੋ ਇਹ ਕਹਿੰਦੇ ਨੇ ਜੀ, ਜਿਹੜੇ ਵੀਰ ਜੀ ਮੈਂ 3 ਵਾਰ ਟਾਈਪਿੰਗ ਦਾ ਐਗਜ਼ਾਮ ਦਿੱਤਾ ਹੈ ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ ਗੱਲ ਹੈ ਕਿ ਟੈਨਸ਼ਨ ਹੋਣਾ। ਟਾਈਪਿੰਗ ਸਟਾਰਟ ਕਰਨ ਵੇਲੇ ਕੈਂਡੀਡੇਟ ਟੈਨਸ਼ਨ ਦੇ ਵਿੱਚ ਆ ਜਾਂਦੇ ਆ। ਸੋ ਸਾਰਿਆਂ ਨੂੰ ਰਿਕੁਐਸਟ ਆ ਕਿ ਉਹ ਘਬਰਾਉਣ ਨਾ ਹੀ ਓਵਰ ਕੌਨਫੀਡੈਂਸ ਨਾਲ, ਸੋ ਉਹ ਕਹਿੰਦੇ ਜੀ ਕੌਨਫੀਡੈਂਸ ਦੇ ਨਾਲ ਟਾਈਪਿੰਗ ਕਰਨ। ਸੋ ਇਹਨਾਂ ਦਾ ਮਤਲਬ ਉਹੀ ਆ। ਸੋ ਸਿੰਪਲ ਗੱਲ ਉਹਨਾਂ ਨੇ ਕਿਹਾ, 3 ਵਾਰ ਇਹਨਾਂ ਨੇ ਟਾਈਪਿੰਗ ਟੈਸਟ ਦਿੱਤਾ ਹੋਇਆ, ਸੋ ਐਕਸਪੀਰੀਅੰਸ ਕੈਂਡੀਡੇਟ ਨੇ। ਸੋ ਸਭ ਤੋਂ ਇੰਪੋਰਟੈਂਟ ਗੱਲ ਹੀ ਇਹਨਾਂ ਨੇ ਇਹ ਕਹੀ ਆ ਕਿ ਟੈਨਸ਼ਨ ਨਹੀਂ ਲੈਣੀ, ਤੁਸੀਂ ਮਤਲਬ ਘਬਰਾਉਣਾ ਨਹੀਂਗਾ, ਆਪਦਾ ਕੌਨਫੀਡੈਂਟ ਹੋ ਕੇ ਵਧੀਆ ਤਰੀਕੇ ਨਾਲ ਟਾਈਪਿੰਗ ਕਰੋ। ਕਿ ਜਿਸ ਤਰ੍ਹਾਂ ਤੁਸੀਂ ਘਰੇ ਟਾਈਪਿੰਗ 40 ਦੀ ਸਪੀਡ ਕਰ ਰਹੇ ਹੋ, ਤੁਸੀਂ ਇਦਾਂ ਸੋਚਣਾ ਕਿ ਹਾਂਜੀ ਮੇਰੀ ਨਿਕਲ ਜਾਣੀ ਹੈ, ਆਰਾਮ ਨਾਲ ਕਰੋ, ਆਸੇ ਪਾਸੇ ਤੁਸੀਂ ਧਿਆਨ ਨਹੀਂ ਦੇਣਾ ਕਿ ਟਾਈਪਿੰਗ ਸਪੀਡ ਦੀ ਕੀ ਆ ਰਹੀ ਆ ਵਾ। ਸੋ ਇਹਨਾਂ ਨੇ ਕਵਲਪ੍ਰੀਤ ਜੀ ਨੇ, ਇਹਨਾਂ ਨੇ ਕੀ ਕਮੈਂਟ ਕੀਤਾ ਹੋਇਆ ਸੀ। ਸੋ ਦੇਖੋ, ਆ 3 ਸਾਲ ਪਹਿਲਾਂ ਦਾ ਕਮੈਂਟ ਆ, ਕਿਸੇ ਪੋਸਟ ਦੇ ਉੱਤੇ ਇਹਨਾਂ ਨੇ ਕਮੈਂਟ ਕੀਤਾ ਹੋਇਆ ਸੀ ਪਹਿਲਾਂ, ਸੋ ਮੈਂ ਉੱਥੋਂ ਲਿਆ ਵਾ ਇਹ। ਸੋ ਦੇਖੋ ਤੁਸੀਂ, ਇਹ ਸਾਰੇ ਜਿਹੜੇ ਨੇ ਨਾ ਇਹਨਾਂ ਨੇ ਟੈਸਟ ਦਿੱਤੇ ਹੋਏ ਨੇ, ਤੁਹਾਨੂੰ ਇਹਦੇ ਵਿੱਚ ਇਹੀ ਫਾਇਦਾ ਹੋਏਗਾ ਕਿ ਜਿਹੜੇ ਕੈਂਡੀਡੇਟ ਨੇ ਟੈਸਟ ਪਹਿਲਾਂ ਦਿੱਤਾ ਹੋਇਆ, ਉਸ ਤੋਂ ਵਧੀਆ ਤਰੀਕੇ ਨਾਲ ਤੁਹਾਨੂੰ ਐਕਸਪਲੇਨ ਕੋਈ ਵੀ ਨਹੀਂ ਕਰ ਸਕਦਾ, ਚਾਹੇ ਉਹ ਟੀਚਰ ਆ, ਚਾਹੇ ਉਹ ਕੋਈ ਵੀ ਆ, ਇਸ ਤੋਂ ਵਧੀਆ ਤਰੀਕੇ ਨਾਲ ਸਿਰਫ ਉਸ ਤਰੀਕੇ ਦਾ ਮਾਹੌਲ ਸਿਰਫ ਉਹੀ ਦੱਸ ਸਕਦਾ। ਉਹ ਕਹਿੰਦੇ ਜੀ ਪੂਰੇ 10 ਚੰਕਸ ਵਿੱਚ 2 ਜਾਂ 3 ਸਿੰਬਲ ਸੀ, ਜਾਂ 1 ਚੰਕ ਵਿੱਚ 2 ਸੀ, ਠੀਕ ਆ ਜੀ। ਸੋ ਇਹਨਾਂ ਨੇ ਸਿੰਪਲ ਕਿਹਾ ਕਿ ਮਤਲਬ ਇਹਨਾਂ ਦੇ ਪੈਰੇ ਦੇ ਵਿੱਚ ਜਦੋਂ ਇਹਨਾਂ ਦਾ ਹੋਏਗਾ, ਸੋ ਜ਼ਿਆਦਾ ਸਿੰਬਲ ਨਹੀਂ ਸੀ ਆਏ, 2-3 ਸਿੰਬਲ ਹੀ ਕਹਿ ਰਹੇ ਨੇ ਉਹ। ਸੋ ਨੈਕਸਟ ਕੈਂਡੀਡੇਟ ਕਹਿੰਦੇ ਆ ਜੀ, ਵੀਰ ਬਹੁਤ ਈਜ਼ੀ ਸੀ, ਅੱਜ ਮੈਂ ਪੇਪਰ ਦੇ ਕੇ ਆਇਆ ਹਾਂ, ਕੁਝ ਵੀ ਨਹੀਂ ਹੈ, ਬਹੁਤ ਈਜ਼ੀ ਬੋਥ ਪੇਪਰ। ਸੋ ਦੇਖੋ, ਕੁਝ ਕੈਂਡੀਡੇਟਸ ਦੇ ਅਲੱਗ-ਅਲੱਗ ਰਿਵਿਊ ਹੁੰਦੇ ਨੇ ਜਿਨ੍ਹਾਂ ਦੀ ਵਧੀਆ ਤਿਆਰੀ ਕੀਤੀ ਹੋਈ ਆ, ਸੋ ਉਹ ਕਹਿ ਰਹੇ ਆ ਕਿ ਵਧੀਆ ਹੀ ਆ ਰਿਹਾ ਕਿਉਂਕਿ ਜ਼ਿਆਦਾ ਨਹੀਂ ਆਇਆ ਸੀ। ਸੋ ਇਹਦੇ ਵਿੱਚ ਨਾ ਅਗਸਤ ਦੇ ਵਿੱਚ ਇਹ ਹੋਇਆ ਸੀ। ਸੋ ਮੈਨੂੰ ਸੁਣਨ ਨੂੰ ਮਿਲਿਆ ਵਾ, ਅਜੇ ਤੱਕ ਮੈਨੂੰ ਕਮੈਂਟ ਦੇ ਵਿੱਚ ਜਾਂ ਕਿਤੇ ਵੀ ਮੈਨੂੰ ਅਜੇ ਤੱਕ ਕੋਈ ਇਦਾਂ ਦਾ ਨਹੀਂ ਸੀ ਆਇਆ। 28 ਅਗਸਤ ਨੂੰ ਨਾ ਇੱਕ ਇਹ 4 ਜਾਂ 5 ਦਿਨਾਂ ਦੇ ਵਿੱਚ ਹੋਇਆ ਸੀ ਇਹ ਟਾਈਪਿੰਗ ਟੈਸਟ। 27-28 ਅਗਸਤ ਵਾਲੀ ਜਿਹੜੀ ਸ਼ਿਫਟ ਆਈ ਸੀ ਨਾ, ਉਹਦੇ ਵਿੱਚ ਥੋੜੇ ਜਿਹੇ ਪੈਰੇ ਕਹਿ ਰਹੇ ਆ ਕੈਂਡੀਡੇਟ ਕਿ ਔਖੇ ਆਏ ਸੀ। ਮਤਲਬ ਮੈਂ ਤੁਹਾਨੂੰ ਡਰਾ ਨਹੀਂ ਰਿਹਾਗਾ, ਮੈਨੂੰ ਥੋੜਾ ਜਿਹਾ ਜਿੱਥੋਂ ਤੱਕ ਮੈਨੂੰ ਪਤਾ ਲੱਗਿਆ ਵਾ, ਠੀਕ ਆ। ਅਗਰ ਕਿਸੇ ਕੈਂਡੀਡੇਟ ਨੇ ਉਸ ਦਿਨ ਪੇਪਰ ਦਿੱਤਾ ਵਾ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰਿਪਲਾਈ ਕਰਨ ਇਸੇ ਪੋਸਟ ਦੇ। ਸੋ ਆਪਾਂ ਕੋਸ਼ਿਸ਼ ਕਰਾਂਗੇ ਕਿ ਇਹਦਾ ਇੱਕ ਪਾਰਟ ਹੋਰ ਲੈ ਕੇ ਆਵਾਂਗੇ। ਜੇਕਰ ਕੋਈ ਕੈਂਡੀਡੇਟ ਮੈਨੂੰ ਹੋਰ ਰਿਪਲਾਈ ਕਰੇਗਾ ਜਿਨ੍ਹਾਂ ਨੇ 2021 ਸਪੈਸ਼ਲੀ ਲੀਗਲ ਕਲਰਕ ਦਾ ਪੇਪਰ ਦਿੱਤਾ ਵਾ, ਕਿਉਂਕਿ ਉਹਦੇ ਅਕੋਰਡਿੰਗ ਜ਼ਿਆਦਾ ਟੈਸਟ ਹੋਣ ਦੀ ਸੰਭਾਵਨਾ ਵਾ, ਠੀਕ ਆ। ਸੋ 2018 ਦੇ ਵਿੱਚ ਲਗਭਗ ਸੇਮ ਹੀ ਜਿਹੜੀ ਸੀਗੀਆਂ ਇੰਸਟਰਕਸ਼ਨ, ਉਹੀ 2021 'ਚ ਸੀਗਾ। ਸੋ ਤੁਸੀਂ ਕੋਸ਼ਿਸ਼ ਕਰੋ ਕਿ 2021 ਦੇ ਵਿੱਚ ਜਿਨ੍ਹਾਂ ਨੇ ਲੀਗਲ ਕਲਰਕ ਦਾ ਐਗਜ਼ਾਮ ਦਿੱਤਾ, ਸੋ ਇੱਕ ਉਹ ਜ਼ਰੂਰ ਕਮੈਂਟ ਕਰਨ ਜਾਂ ਮੈਨੂੰ ਟੈਲੀਗ੍ਰਾਮ 'ਤੇ ਮੈਸੇਜ ਕਰਨ। ਸੋ ਉਹਨਾਂ ਦਾ ਐਕਸਪੀਰੀਅੰਸ ਵੀ ਆਪਾਂ ਸ਼ੇਅਰ ਕਰ ਦਾਂਗੇ, ਠੀਕ ਆ। ਸੋ 28 ਦੀ ਇਹ, ਸੋ 27 ਤੇ 28 ਅਗਸਤ ਨੂੰ ਅਜੇ ਤੱਕ ਮੈਂ ਸੁਣਿਆ ਬਾਅਦ ਦੇਖਣ, ਜਿੱਥੋਂ ਤੱਕ ਮੈਨੂੰ ਪਤਾ ਲੱਗਾ ਕਿ 27 ਤੇ 28 ਅਗਸਤ 2018 ਨੂੰ ਜਿਹੜਾ ਐਗਜ਼ਾਮ ਹੋਇਆ ਸੀ, ਉਹਦੇ ਵਿੱਚ ਥੋੜੇ ਜਿਹੇ ਪੈਰੇ ਔਖੇ ਆਏ ਸੀ। ਸੋ ਤੁਸੀਂ ਜ਼ਿਆਦਾ ਵੀ ਰਿਲੈਕਸ ਨਹੀਂ ਹੋਣਾ, ਤੁਸੀਂ ਦੋਨਾਂ ਦੀ ਪ੍ਰੈਕਟਿਸ ਕਰਨੀ ਆ। ਤੁਸੀਂ ਔਖੇ ਪੈਰੇ ਵੀ ਟਰਾਈ ਕਰਨੇ ਆ, ਸੌਖੇ ਵੀ ਕਰਨੇ ਆ। ਸੋ ਪੰਜਾਬ ਐਗਜ਼ਾਮ ਪੋਰਟਲ, ਸਕਸੈਸ ਪਲੱਸ ਤੇ ਖਿਲਾਰੇ.com, ਇਹਨਾਂ ਤਿੰਨਾਂ ਦੇ ਉੱਤੇ ਹੀ ਤੁਹਾਨੂੰ ਵਧੀਆ ਪੈਰੇ ਮਿਲ ਜਾਣਗੇ। ਤੁਸੀਂ ਜਿਹੋ ਜਿਹਾ ਮਰਜ਼ੀ ਪੈਰਾ, ਚਾਹੇ ਡਿਫੀਕਲਟ ਲਾਓ, ਈਜ਼ੀ ਲਾਓ, ਮੀਡੀਅਮ ਲਾਓ, ਸਾਰੇ ਪੈਰੇ ਤੁਸੀਂ ਤਿਆਰੀ ਕਰ ਲਓ ਆਪਣੀ ਪਹਿਲਾਂ, ਠੀਕ ਆ। ਹੁਣ ਨੈਕਸਟ ਕੈਂਡੀਡੇਟ ਕਹਿੰਦੇ ਆ ਜੀ, ਕੀਬੋਰਡ ਚੈੱਕ ਕਰਨ ਲਈ ਟਾਈਪਿੰਗ ਲਈ 1-2 ਮਿੰਟ ਦਿੱਤਾ। ਬਸ ਸਿੰਪਲ ਇਹਨਾਂ ਨੇ ਇਹ ਕਿਹਾ, ਕੀਬੋਰਡ ਚੈੱਕ ਕਰਨ ਨੂੰ ਵੀ ਤੁਹਾਨੂੰ ਟਾਈਮ ਦਿੱਤਾ ਹੋਇਆ ਵਾ। ਹੁਣ ਦੇਖੋ ਜੀ, ਇੱਕ ਕੈਂਡੀਡੇਟ ਨੇ, ਦੇਖੋ ਆ ਵੀ 3 ਸਾਲ ਪਹਿਲਾਂ ਦਾ ਮੈਸੇਜ ਆਇਆ ਹੋਇਆ ਵਾ ਕਿਸੇ ਦਾ, ਕਮੈਂਟ ਬਾਕਸ ਦੇ ਵਿੱਚ ਇੱਕ ਕਮੈਂਟ ਆਇਆ ਹੋਇਆ। ਇਹ ਕਹਿ ਰਹੇ ਨੇ ਕਿ ਦੇਖੋ ਆ ਈ ਊ ਏ, ਸੋ ਐ ਔਰ ਆੜੇ ਨੂੰ ਜੋ ਘਨੌੜਾ, ਸੋ ਜਿਹੜੇ ਇਹ ਸਪੈਸ਼ਲ ਸਿੰਬਲ ਹੁੰਦੇ ਨੇ
ਉਹ ਆਏ ਹੋਏ ਛੱਛਾ ਫੱਫਾ ਜੱਜਾ। ਸੋ ਉਹੀ ਆ ਕਿ ਪੈਰ 'ਚ ਬਿੰਦੀ ਵਾਲੇ ਇਹਨਾਂ ਨੇ ਇਕੱਠੇ ਅੱਖਰ ਪਾਤੇ ਸੀ। ਦੋਸਤੋ ਇਦਾਂ ਦੇ ਇੱਕ ਚੰਕ ਜ਼ਰੂਰ ਐਗਜ਼ਾਮ ਦੇ ਵਿੱਚ ਆਉਂਦਾ। ਸੋ ਪ੍ਰੈਕਟਿਸ ਦਿਸ ਬਿਕੋਜ਼ ਇਹ ਸਪੀਡ ਬਹੁਤ ਸਲੋ ਕਰਦੇ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਬਹੁਤ ਕੈਂਡੀਡੇਟ ਨੇ ਕਿਹਾ ਕਿ 2018 'ਚ ਇਹ ਆਇਆ ਸੀ, ਠੀਕ ਆ। ਸੋ ਤੁਸੀਂ ਇਹਦਾ ਵੀ ਧਿਆਨ ਦੇਣਾ। ਹੁਣ ਅੱਗੇ ਦਵਿੰਦਰ ਸਿੰਘ ਜੀ ਨੇ ਕਮੈਂਟ ਕੀਤਾ ਹੋਇਆ ਇੱਕ ਨੇ, ਉਹ ਕਹਿੰਦੇ ਜੀ ਐਗਜ਼ਾਮ ਬਹੁਤ ਈਜ਼ੀ ਸੀ। ਸੋ ਇਹਨਾਂ ਦੇ ਮੁਤਾਬਕ ਬਹੁਤ ਈਜ਼ੀ ਸੀ। ਮੇਰੀ ਸਾਈਡ 2 ਲਾਈਨਸ 'ਚ ਸਿਰਫ 2 ਕੈਂਡੀਡੇਟ ਫੇਲ ਹੋਏ ਸੀ 28 30, ਮਤਲਬ ਟੋਟਲ ਇੱਥੇ ਆਪਾਂ ਨੂੰ ਇਹ ਪਤਾ ਲੱਗ ਰਿਹਾ ਹੈ ਕਿ 28 ਤੋਂ ਕੁਝ ਕੈਂਡੀਡੇਟ, ਮੈਨੂੰ 40 ਬੱਚੇ ਵੀ ਕਹਿ ਰਹੇ ਆ। ਸੋ 28 ਤੋਂ 40 ਕੈਂਡੀਡੇਟ ਇੱਕ ਲੈਬ ਦੇ ਵਿੱਚ ਸੀਗੇ, ਠੀਕ ਆ। 28 30 ਕੈਂਡੀਡੇਟ ਦੇ ਵਿੱਚੋਂ ਸੋ 2 ਕੈਂਡੀਡੇਟ ਹੀ ਫੇਲ ਹੋਏ ਸੀ ਅਤੇ 80-90% ਕੈਂਡੀਡੇਟ ਐਗਜ਼ਾਮ ਕਲੀਅਰ ਕਰ ਰਹੇ ਨੇ। ਸੋ ਟੈਲ ਬਾਈ ਇਨਵੀਗੀਲੇਟਰ, ਠੀਕ ਹੈ। ਸੋ ਜਿਹੜੇ ਉਸ ਟਾਈਮ ਦੇ ਉੱਤੇ ਟੀਚਰ ਦੀ ਡਿਊਟੀ ਲੱਗੀ ਹੋਈ ਸੀ ਉਹਨਾਂ ਨੇ ਦੱਸਿਆ ਕਿ ਲਗਭਗ 80-90% ਉਸ ਟਾਈਮ ਦੇ ਉੱਤੇ ਕਲੀਅਰ ਕਰ ਰਹੇ ਹੋਣਗੇ। ਸੋ ਇੱਦਾਂ ਨਹੀਂ ਪਤਾ ਕਿ ਇਹਨਾਂ ਨੇ 25 ਤਰੀਕ ਦਾ ਕਹਿ ਰਹੇ ਆ ਕਿ 26 ਦਾ ਕਹਿ ਰਹੇ ਆ, ਠੀਕ ਆ। ਸੋ ਤੁਸੀਂ ਧਿਆਨ ਰੱਖਣਾ ਵਾ, ਜ਼ਿਆਦਾ ਵੀ ਔਖੇ ਨਹੀਂ ਸੀ ਆਏ। ਸੋ ਇੱਕ ਮੈਨੂੰ 28 ਅਗਸਤ ਦਾ ਡਾਊਟ ਆ। 28 ਅਗਸਤ ਦੇ ਕੁਝ ਕੈਂਡੀਡੇਟ ਕਹਿ ਰਹੇ ਸੀ ਕਿ ਥੋੜਾ ਜਿਹਾ ਔਖਾ ਪੈਰਾ ਆ ਗਿਆ ਸੀਗਾ। ਔਖਾ ਪੈਰਾ ਦਾ ਮਤਲਬ ਵੀ ਇਦਾਂ ਨਹੀਂ ਕਿ ਬਸ ਉਹਦੇ ਵਿੱਚ ਇਦਾਂ ਕਿ ਸਿੰਬਲ ਥੋੜੇ ਜਿਹਾ ਜ਼ਿਆਦਾ ਆ ਗਏ ਹੋਣਗੇ 2-4। ਸੋ ਔਖਾ ਪੈਰਾ ਇਹੀ ਆ ਜਿੱਦਾਂ ਕਿ ਇਹਨਾਂ ਨੇ ਆਹ ਲਿਖਿਆ ਹੋਇਆ ਨਾ ਵੀ ਇਹਨੂੰ ਹੀ ਆਪਾਂ ਕਹਿ ਸਕਦੇ ਹਾਂ ਕਿ ਇਹਨੂੰ ਕਹਿ ਸਕਦੇ ਆ ਸਾਰੇ ਕਿ ਆਹ ਵਾਲਾ ਔਖਾ ਪੈਰਾ ਕਹਿ ਸਕਦੇ ਹਾਂ। ਸੋ ਹੋਰ ਤਾਂ ਬਾਕੀ ਤਾਂ ਨਾਰਮਲੀ ਸਾਰੇ ਟਾਈਪ ਕਰ ਲਾਂਗੇ, ਪਤਾ ਜਿਹਦੀ ਇਹਦੀ ਪ੍ਰੈਕਟਿਸ ਨਹੀਂ ਹੋਏਗੀ ਉਹਨੂੰ ਤਾਂ ਔਖਾ ਲੱਗਣਾ ਹੀ ਲੱਗਣਾ। ਜਿਹਨੇ ਕਦੇ ਕੀਤੀ ਵੀ ਨਹੀਂ, ਤੁਸੀਂ ਕਰਕੇ ਦੇਖ ਲਓ ਇਹਦੀ ਪ੍ਰੈਕਟਿਸ, ਤੁਹਾਡੀ ਸਪੀਡ ਇੱਕਦਮ ਗਿਰ ਜਾਏਗੀ, ਚਾਹੇ ਤੁਹਾਡੀ ਪੂਰੀ ਵਧੀਆ ਸਪੀਡ ਵੀ ਆਈ ਹੋਈ ਹੈ, ਜਿਹਨੇ ਪਹਿਲਾਂ ਇਦਾਂ ਦੀ ਪ੍ਰੈਕਟਿਸ ਨਹੀਂ ਕੀਤੀ ਗਈ, ਠੀਕ ਆ। ਨੈਕਸਟ ਆ ਗਿਆ। ਸੋ ਨੈਕਸਟ ਇਹ ਕੈਂਡੀਡੇਟ ਕਹਿੰਦੇ ਆ ਜੀ ਕਿ ਮੇਰਾ ਹੋ ਗਿਆ ਟਾਈਪਿੰਗ ਟੈਸਟ ਕਲੀਅਰ, ਪੈਰਾਗ੍ਰਾਫ ਈਜ਼ੀ ਸੀ ਤੇ 2 ਸਿੰਬਲ ਆਏ ਸੀ। ਸੋ ਇਹ ਕਹਿੰਦਾ ਜੀ 2 ਸਿੰਬਲ ਆਏ ਸੀ। ਸੋ ਇੱਕ ਕੁਐਸਚਨ ਮਾਰਕ ਆਇਆ ਸੀ, ਇੱਕ ਆਇਆ ਹੋਊਗਾ। ਸੋ ਨਰਵਸ ਹੋਣ ਦੀ ਲੋੜ ਨਹੀਂ, ਬਸ ਆਰਾਮ ਨਾਲ ਕਰੋ, ਪੈਰਾਗ੍ਰਾਫ ਈਜ਼ੀਲੀ ਕੰਪਲੀਟ ਹੋ ਜਾਂਦਾ 10 ਮਿੰਟ ਤੋਂ ਬਾਅਦ। ਸੋ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੂੰ ਦੇ ਕਰਕੇ ਆਪਣੇ ਅੱਜ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਕਾਫੀ ਕੈਂਡੀਡੇਟਸ ਦੇ ਬਹੁਤ ਸਾਰੇ ਡਾਊਟ ਕਲੀਅਰ ਹੋ ਜਾਣਗੇ, ਜਿਹੜੇ ਕਿ ਕੁਝ ਜ਼ਿਆਦਾ ਘਬਰਾ ਵੀ ਰਹੇ ਸੀ ਕਿ ਪਤਾ ਨਹੀਂ ਉਹਦੇ ਵਿੱਚ ਪੇਪਰ 'ਚ ਕੀ ਆ ਜਾਊਗਾ। ਜਿਨ੍ਹਾਂ ਨੇ ਸਪੈਸ਼ਲੀ ਹੁਣ 2022 ਦੇ ਵਿੱਚ ਵੀ ਟੈਸਟ ਦੇਣਾ ਵਾ, 23 ਦੇ ਵਿੱਚ ਦੇਣਗੇ ਜਿਹੜੇ ਹੋਣ ਵਾਲੀਆਂ ਪੋਸਟਾਂ ਦਾ, ਉਹ ਸ਼ੁਰੂ ਤੋਂ ਪ੍ਰਿਪੇਅਰ ਰਹਿਣਗੇ, ਚਾਹੇ ਔਖੇ ਲਈ ਆ ਚਾਹੇ ਸੌਖੇ ਲਈ। ਸੌਖੇ ਲਈ ਤਾਂ ਸਾਰੇ ਹੀ ਹੁੰਦੇ ਆ, ਔਖੇ ਲਈ ਆਪਾਂ ਪ੍ਰਿਪੇਅਰ ਰਹਿਣਾ ਵਾ ਪਹਿਲਾਂ, ਠੀਕ ਆ। ਸੋ ਨੈਕਸਟ ਕੈਂਡੀਡੇਟ ਕੀ ਕਹਿੰਦੇ ਆ ਜੀ। ਸੋ ਜੀ ਅਗਲੇ ਕੈਂਡੀਡੇਟ ਆਪਣੇ ਆ ਰਿਹਾ। ਸੋ ਆਹ ਬਹੁਤ ਇੰਪੋਰਟੈਂਟ ਬਣਦਾ ਵਾ ਇਹ ਵਾਲਾ। ਦੇਖੋ ਇਹ ਵੀ ਇੱਕ ਮੈਨੂੰ YouTube ਤੋਂ ਹੀ ਮਿਲਿਆ ਹੈ। ਸੋ ਦੇਖੋ ਸਰ ਮੈਂ ਦਿੱਤਾ ਸੀ ਸੈਕਟਰੀ ਵਾਲਾ। ਸੋ ਇਹ ਪਤਾ ਨਹੀਂ ਪੰਚਾਇਤ ਸੈਕਟਰੀ ਦੀ ਗੱਲ ਕਰ ਰਹੇ ਆ ਜਾਂ ਸੈਕਟਰੀਏਟ ਦੇ ਵਿੱਚ ਇੱਕ ਪੇਪਰ ਹੁੰਦਾ ਉਹਦੀ ਗੱਲ ਕਰ ਰਹੇ ਆ। 2016 ਦੇ ਵਿੱਚ ਟੈਸਟ ਦਿੱਤਾ ਸੀ, ਉਹਦੇ ਵਿੱਚ ਇਦਾਂ ਦਾ ਕੀਬੋਰਡ ਆ ਗਿਆ ਸੀ। ਦੇਖੋ ਸ਼ਿਫਟ ਛੋਟੀ ਆ, ਵੈਸੇ ਫਲੈਟ ਕੀਬੋਰਡ ਆ, ਸ਼ਿਫਟ ਛੋਟੀ ਆ, ਸ਼ਿਫਟ ਦੇ ਨਾਲ ਇੱਕ ਆਹ ਵਾਲਾ ਅੱਖਰ ਜਿਹੜਾ ਇੱਧਰਲੀ ਸਾਈਡ ਹੁੰਦਾ, ਇਹ ਵਾਲਾ ਅੱਖਰ ਇਹਨਾਂ ਦਾ ਇੱਧਰ, ਆਹ ਵਾਲਾ ਕੀ ਇੱਧਰ ਆਈ ਹੋਈ ਆ, ਠੀਕ ਆ। ਸੋ ਦੇਖੋ ਇਹਨਾਂ ਦੀ ਇੱਕ ਆਹ ਵਾਲੀ ਕੀ ਆਈ ਹੋਈ ਆ, ਠੀਕ ਆ। ਸੋ ਸਰ ਕੀਬੋਰਡ ਸਾਰੇ ਲੈਬ ਵਿੱਚ ਛੋਟੀ ਸ਼ਿਫਟ ਵਾਲੇ ਸੀ, ਉਹਨਾਂ ਚੇਂਜ ਨਹੀਂ ਸੀ ਕੀਤੇ ਕਿਉਂਕਿ ਸਾਰੀ ਲੈਬ 'ਚ ਇੱਕੋ ਜਿਹੇ ਜਦੋਂ ਹੋਣਗੇ ਫਿਰ ਉਹ ਕਿੱਦਾਂ ਚੇਂਜ ਕਰਨਗੇ, ਠੀਕ ਆ। 2016 ਦੀ ਗੱਲ ਹੋ ਰਹੀ ਆ। ਹੁਣ ਇਹ ਨਹੀਂ ਪਤਾ ਕਿ ਦੂਜੇ ਦੇ ਵਿੱਚ ਤਾਂ ਇਹ ਨੋਰਮਲੀ ਕਹਿ ਰਹੇ ਨੇ, ਜਿਹੜੇ 2018 ਕਲਰਕ ਦੇ ਵਿੱਚ ਆਏ ਸੀ ਜਾਂ 2021 'ਚ, ਉਹ 'ਚ ਤਾਂ ਇਹ ਡੈਲ ਦਾ ਫਲੈਟ ਹੀ ਕਹਿ ਰਹੇ ਨੇ ਸਾਰੇ। ਸੋ ਇਹ 2016 ਦੀ ਆ। ਅਗਰ ਤੁਹਾਨੂੰ ਇਹ ਵਾਲਾ ਕੀਬੋਰਡ ਵੀ ਕਿਤੋਂ ਮਿਲਦਾ ਵਾ, ਸੋ ਪਤਾ ਨਹੀਂ ਆਪਾਂ ਨੂੰ ਕਿ ਕਿਹੜੀ ਯੂਨੀਵਰਸਿਟੀ ਆਉਣੀ ਆ, ਕਿਹਨੇ ਐਗਜ਼ਾਮ ਲੈਣਾ ਵਾ। ਸੋ ਇਦਾਂ ਦਾ ਅਗਰ ਤੁਹਾਨੂੰ ਕੀਬੋਰਡ ਪੁਰਾਣਾ ਮਿਲਦਾ ਵਾ, ਸੋ ਓਲਡ ਵੀ ਮਿਲਦਾ ਵਾ, ਤਾਂ ਤੁਸੀਂ ਲੈ ਕੇ ਇੱਕ ਵਾਰੀ ਤਿਆਰੀ ਕਰ ਸਕਦੇ ਹੋ, ਠੀਕ ਆ। ਸਰ ਲਿਟਲ ਫਿੰਗਰ ਨਾਲ Z ਦੇ ਨਾਲ ਵਾਲੀ ਕੀ ਪ੍ਰੈਸ ਹੋ ਜਾਂਦੀ ਸੀ। ਸੋ Z ਦੇ ਨਾਲ ਜਿਹੜੀ ਆਹ ਵਾਲੀ ਕੀ ਆ, ਦੇਖੋ ਜੀ ਆਹ ਵਾਲੀ ਕੀ ਇਹਨਾਂ ਦੀ ਹੋ ਜਾਂਦੀ ਹੋਊਗੀ ਪ੍ਰੈਸ। ਸੋ ਸ਼ਿਫਟ ਪ੍ਰੈਸ ਨਹੀਂ ਹੁੰਦੀ ਸੀ। ਸੋ ਪੂਰੀ ਤਿਆਰੀ ਹੋਣ ਦੇ ਬਾਵਜੂਦ ਵੀ ਟਾਈਪਿੰਗ ਕਲੀਅਰ ਨਹੀਂ ਸੀ ਹੋਈ, ਹੱਥ ਕੰਬਣ ਲੱਗ ਗਏ ਸੀ। ਜਬ ਰੋਂਗ ਕੀ ਪ੍ਰੈਸ ਹੋ ਜਾ, ਮਤਲਬ ਉਹੀ ਜੈਨੂਨ ਜੀ ਗੱਲ ਆ ਕਿ ਜਦੋਂ ਤੁਸੀਂ ਇੱਕ ਵਾਰੀ ਤੁਹਾਡਾ ਰੋਂਗ ਕੀ ਪ੍ਰੈਸ ਹੋਈ ਤੋ ਘਬਰਾ ਜਾਂਦਾ ਵਾ ਬੰਦਾ। ਸੋ ਇਹ ਚੀਜ਼ ਦਾ ਤੁਸੀਂ ਪਹਿਲਾਂ ਧਿਆਨ ਰੱਖਣਾ ਕਿ 2-3 ਕੀਬੋਰਡ ਲਓ ਜਿਹੜੇ ਅਲੱਗ-ਅਲੱਗ ਦੇ, ਇੱਕ ਫਲੈਟ ਲੈ ਲਓ, ਇੱਕ ਆਪਣਾ ਛੋਟੀ ਬੈਕ ਸਪੇਸ ਵਾਲਾ, ਤੇ ਕੋਸ਼ਿਸ਼ ਕਰੋ ਕਿ ਇਹਦਾ ਅਗਰ ਤੁਹਾਨੂੰ ਮਿਲਦਾ ਵਾ। ਸੋ ਪੂਰਾ ਮੈਂ ਨਹੀਂ ਕਿਉਂਕਿ ਇਹ 2016 ਦੇ ਟੈਸਟ ਦੀ ਕਿਸੇ ਦੀ ਗੱਲ ਕਰ ਰਹੇ ਆ। ਸੋ 2018 ਦੇ ਵਿੱਚ ਤਾਂ ਅਜੇ ਤੱਕ 2018 ਜਾਂ 2021 'ਚ ਡੈਲ ਦਾ ਨਾਰਮਲ ਫਲੈਟ ਕੀਬੋਰਡ ਹੀ ਕਹਿ ਰਹੇ ਆ। ਸੋ ਅਗਰ ਤੁਹਾਨੂੰ ਮਿਲਦਾ, ਅਗਰ ਤੁਸੀਂ ਅਫੋਰਡ ਕਰ ਸਕਦੇ ਹੋ ਤਾਂ ਟਰਾਈ ਕਰੋ ਕਿ ਇਦਾਂ ਦਾ ਜੇ ਤੁਹਾਨੂੰ ਮਿਲਦਾ ਵਾ ਤਾਂ ਤੁਸੀਂ ਲੈ ਕੇ ਇਹਦੇ 'ਤੇ ਵੀ ਪ੍ਰੈਕਟਿਸ ਕਰ ਲਓ ਕਿ ਅੱਗੇ ਜਾ ਕੇ ਤੁਹਾਨੂੰ ਦਿੱਕਤ ਨਾ ਆਵੇ ਕੋਈ, ਠੀਕ ਆ। ਸੋ ਨਹੀਂ ਦੂਸਰੇ ਦੋਵਾਂ ਦੇ ਉੱਤੇ ਤਾਂ ਤੁਸੀਂ ਕਰਨੀ ਆ, ਇੱਕ ਫਲੈਟ ਡੈਲ ਦੇ, ਇੱਕ ਨਾਰਮਲ ਤੁਸੀਂ ਕੋਈ ਵੀ ਹੋਰ ਕੰਪਨੀ ਦਾ ਜਿਹੜਾ ਜਿਹਦੇ ਵਿੱਚ ਕਿ ਥੋੜ੍ਹੀਆਂ ਜਿਹੀਆਂ ਉੱਭਰੀਆਂ ਕੀਜ਼ ਹੁੰਦੀਆਂ ਉਹਦੇ 'ਤੇ ਤਾਂ ਜ਼ਰੂਰ ਕਰ ਲਓ, ਠੀਕ ਆ। ਇਹਦੇ ਉੱਤੇ ਮੈਂ ਇੱਕ ਡਿਟੇਲ ਵੀਡੀਓ ਕੀਬੋਰਡਸ 'ਤੇ ਬਣਾਈ ਹੋਈ ਆ, ਤੁਹਾਨੂੰ ਮੈਂ ਇੱਥੇ ਇਹਨੇ ਕਮੈਂਟ ਬਾਕਸ ਦੇ ਵਿੱਚ ਉਹਨਾਂ ਦੇ ਲਿੰਕ ਦੇ ਦਾਂਗਾ, ਤੁਸੀਂ ਉਹਨਾਂ ਨੂੰ ਜਾ ਕੇ ਜ਼ਰੂਰ ਦੇਖੋ। PSSB ਕਲਰਕ 'ਤੇ ਮੇਰੀਆਂ ਜਿੰਨੀਆਂ ਵੀ ਇਨਫੋਰਮੇਟਿਵ ਵੀਡੀਓਜ਼ ਬਣੀਆਂ ਹੋਈਆਂ ਨੇ, ਸੋ ਮੈਂ ਸਾਰੀਆਂ ਕਮੈਂਟ ਬਾਕਸ ਦੇ ਵਿੱਚ ਇੱਥੇ ਇਹਦੇ ਆਪਣੀ ਇਸ ਵੀਡੀਓ ਦੇ ਨੀਚੇ ਹੀ ਆਪਣਾ ਲਿੰਕ ਛੱਡ ਦਾਂਗਾ, ਠੀਕ ਆ। ਤੁਸੀਂ ਜਾ ਕੇ ਉਹਦੇ ਵਿੱਚ ਜੇਕਰ ਤੁਹਾਨੂੰ ਕਿਤੇ ਵੀ ਕਿਸੇ ਵੀ ਚੀਜ਼ ਦਾ ਡਾਊਟ ਹੋਵੇ ਤਾਂ ਤੁਸੀਂ ਦੇਖ ਸਕਦੇ ਹੋ, ਠੀਕ ਆ। ਸੋ ਨੈਕਸਟ ਆ ਗਿਆ ਜੀ। ਸੋ ਇਹ ਵੀ ਆਪਾਂ ਪੜ੍ਹ ਲਿਆ ਹੋਇਆ ਕਿ ਇਹਨਾਂ ਦੀ ਸਪੀਡ। ਸੋ ਇਹਨਾਂ ਨੇ ਦੇਖੋ ਜੀ ਇਹਨਾਂ ਨੇ ਕੀ ਕਿਹਾ ਹੋਇਆ, ਇੱਕ ਹੋਰ ਕੈਂਡੀਡੇਟ ਦਾ ਰਿਵਿਊ ਆਇਆ ਹੋਇਆ। ਸੋ ਇਹਨਾਂ ਨੇ ਰਿਵਿਊ ਕੀਤਾ ਹੋਇਆ ਕਿ ਸਰ ਮੈਂ ਇਸ ਤੋਂ ਪਹਿਲੇ ਇੱਕ ਵਾਰੀ ਟਾਈਪਿੰਗ ਟੈਸਟ ਦਿੱਤਾ, ਮੇਰੇ ਅਕੋਰਡਿੰਗਲੀ 2-3 ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ ਉੱਥੇ। ਜਦੋਂ ਸਾਰੇ ਸਟੂਡੈਂਟ ਟਾਈਪਿੰਗ ਟੈਸਟ ਸਟਾਰਟ ਕਰਦੇ ਨੇ ਤਾਂ ਰੂਮ 'ਚ ਉਸ ਦੀ ਆਵਾਜ਼ ਦੇ ਨਾਲ ਕਾਫੀ ਸਟੂਡੈਂਟਸ ਨਰਵਸ ਹੋ ਜਾਂਦੇ ਨੇ, ਉਹਨਾਂ ਨੂੰ ਇਹ ਲੱਗਦਾ ਕਿ ਬਾਕੀ ਸਾਰੇ ਬਹੁਤ ਤੇਜ਼ ਟਾਈਪਿੰਗ ਕਰ ਰਹੇ ਨੇ, ਬਟ ਇਦਾਂ ਦਾ ਕੁਝ ਨਹੀਂ ਹੁੰਦਾ ਬਿਕੋਜ਼ ਉਸ ਟਾਈਮ ਸਾਰੇ ਇਕੱਠੇ ਟਾਈਪ ਕਰ ਰਹੇ ਹੁੰਦੇ ਨੇ, ਤਾਂ ਸਾਨੂੰ ਲੱਗਦਾ ਕਿ ਸ਼ਾਇਦ ਹਰ ਇੱਕ ਕੈਂਡੀਡੇਟ ਬਹੁਤ ਸਪੀਡ ਵਿੱਚ ਟਾਈਪ ਕਰ ਰਿਹਾ ਹੈ। ਮੈਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਇਸ ਸਾਊਂਡ ਨੂੰ ਅਵੋਇਡ ਕਰਿਓ ਜਿੰਨਾ ਹੋ ਸਕਦਾ। ਬਸ ਸਿੰਪਲ ਇਹਨਾਂ ਨੇ ਬਹੁਤ ਵਧੀਆ ਸਲਾਹ ਦਿੱਤੀ ਆ, ਠੀਕ ਹੈ ਜੀ। ਤੁਹਾਨੂੰ ਪਤਾ ਲੱਗ ਗਿਆ ਹੋਵੇਗਾ। ਆਪਣੇ ਕਰਸਰ ਨੂੰ ਸਬਮਿਟ ਬਟਨ ਤੋਂ ਦੂਰ ਰੱਖਿਓ ਬਿਕੋਜ਼ ਲਾਸਟ ਟਾਈਮ ਮੇਰੇ ਫਰੈਂਡ ਨਾਲ ਇਦਾਂ ਹੀ ਹੋਇਆ ਸੀ ਕਿ ਉਸ ਦਾ ਮਾਊਸ ਕਰਸਰ ਸਬਮਿਟ ਹੋ ਗਿਆ ਸੀ, ਤੇ ਜਦੋਂ ਉਸਨੇ ਨੈਕਸਟ ਲਾਈਨ 'ਚ ਜਾਣ ਲਈ ਐਂਟਰ
ਕੀਤਾ ਤਾਂ ਉਸਦਾ ਟੈਸਟ ਸਬਮਿਟ ਹੋ ਗਿਆ ਸੀ ਟਾਈਮ ਤੋਂ ਪਹਿਲਾਂ। ਸੋ ਉਸ ਟਾਈਮ ਦੇ ਉੱਤੇ ਇਹ ਚੀਜ਼ ਦਾ ਵੀ ਤੁਸੀਂ ਧਿਆਨ ਰੱਖਣਾ ਕਿ ਕਰਸਰ ਆਪਣਾ ਦੂਰ ਰੱਖਣਾ। ਸੋ ਵੈਸੇ ਤਾਂ 2021 ਦੇ ਵਿੱਚ ਸ਼ਾਇਦ ਇਹ ਆਪਸ਼ਨ ਉਹਨਾਂ ਨੇ ਦਿੱਤੀ ਹੋਈ ਕਿ ਸਬਮਿਟ ਤੁਹਾਡਾ ਜਿੰਨਾ ਟਾਈਮ ਇੰਨੇ % ਨਹੀਂ ਹੁੰਦਾ, 90% ਉਹਨਾਂ ਨੇ ਲਿਖਿਆ ਹੋਇਆ ਸ਼ਾਇਦ ਕਿ 90% ਪਤਾ ਨਹੀਂ 85% ਅਗਰ ਤੁਸੀਂ ਪਹਿਰਾ ਕੰਪਲੀਟ ਨਹੀਂ ਕਰਦੇ ਤਾਂ ਤੁਸੀਂ ਸਬਮਿਟ ਕਰ ਹੀ ਨਹੀਂ ਸਕਦੇ। ਸੋ ਕੋਈ ਗੱਲ ਨਹੀਂ, ਉਹ ਆਪਾਂ ਨੂੰ ਇੰਸਟਰਕਸ਼ਨ ਆ ਜੂਗੀ ਤਾਂ ਹੋ ਜੂ। ਅਜੇ ਫਿਲਹਾਲ ਵੀ ਤੁਸੀਂ ਧਿਆਨ ਰੱਖਣਾ ਮੈਂ ਕਿ ਤੁਸੀਂ ਆਪਣਾ ਜਿਹੜਾ ਕਰਸਰ ਹੁੰਦਾ ਉਹਨੂੰ ਦੂਰ ਰੱਖ ਕੇ ਟਾਈਪ ਕਰਿਆ ਕਰੋ। ਜਦੋਂ ਤੁਸੀਂ ਟਾਈਪ ਕਰਦੇ ਹੁੰਦੇ ਨਾ ਕਰਸਰ ਨੂੰ ਥੋੜ੍ਹਾ ਜਿਹਾ ਦੂਰ ਕਰ ਲਿਆ ਕਰੋ ਸਬਮਿਟ ਦੇ ਨੇੜੇ ਤੇ ਨਾ, ਕਿਉਂਕਿ ਹੁਣੇ ਤੋਂ ਇਦਾਂ ਦੀ ਆਦਤ ਰੱਖੋ ਆਪਣੀ, ਠੀਕ ਆ। ਔਰ ਨੈਕਸਟ ਕੈਂਡੀਡੇਟ ਕਿਹੜੇ ਨੇ ਜੀ ਆਪਣੇ, ਇਹ ਕਹਿੰਦੇ ਨੇ ਜੀ ਸਰ ਕੁਛ ਨਹੀਂ ਬਸ ਬਹੁਤ ਡਰ ਲੱਗਦਾ ਹੈ ਕਿ ਕੁਛ ਵੀ ਰਾਈਟ ਕੀ ਨਹੀਂ ਪ੍ਰੈਸ ਹੁੰਦੀ, ਠੀਕ ਆ ਜੀ। ਸੋ ਸਭ ਦੇ ਕੀਬੋਰਡ ਟਿਕ ਟਿਕ ਕਰਦਾ ਹੈ ਤੇ ਜੋ ਟੀਚਰ ਘੁੰਮਦੇ ਆ ਆਪਣੇ ਸਰ ਤੇ ਉਹਨਾਂ ਦਾ ਵੀ ਬਹੁਤ ਡਰ ਬੈਠ ਜਾਂਦਾ। ਜਿਸ ਦਾ ਬਹੁਤ ਐਕਸਪੀਰੀਅੰਸ ਹੁੰਦਾ ਉਹ ਵੀ ਡਰ ਜਾਂਦਾ। ਦੇਖੋ ਥੋੜਾ ਜਿਹਾ ਇਹ ਚੀਜ਼ ਦਾ ਫਰਕ ਪੈਂਦਾ ਵਾ ਕਿ ਜਦੋਂ ਟਿਕ ਟਿਕ ਹੋਣ ਲੱਗ ਗਈ ਨਾਲ ਸਾਰੇ ਪਾਸੇ ਉਹ ਹੋਣ ਲੱਗਾ, ਕਿਤੇ ਤੁਹਾਡਾ ਗਲਤ ਅੱਖਰ ਪੈ ਗਿਆ ਤਾਂ ਥੋੜਾ ਜਿਹਾ ਹੋ ਜਾਊਗਾ। ਸੋ ਇਹ ਡਰ ਨੂੰ ਕੱਢਣ ਦਾ ਸਿਰਫ ਇੱਕੋ ਇੱਕ ਤਰੀਕਾ, ਇੱਕ ਟਾਈਪਿੰਗ ਸਾਊਂਡ ਲਾ ਕੇ ਪ੍ਰੈਕਟਿਸ ਕਰੋ। ਇੱਕ ਜੇਕਰ ਤੁਹਾਡੇ ਘਰੇ ਕੋਈ ਵੀ ਮਤਲਬ ਪੇਰੈਂਟਸ ਹੋ ਗਏ ਜਾਂ ਤੁਹਾਡਾ ਭੈਣ ਭਾਈ ਆ, ਉਹਨੂੰ ਕੋਸ਼ਿਸ਼ ਕਰੋ ਕਿ ਜਦੋਂ ਤੁਸੀਂ ਟਾਈਪਿੰਗ ਕਰ ਰਹੇ ਹੋ ਉਹਨਾਂ ਨੂੰ ਆਪਣੇ ਰੂਮ ਦੇ ਵਿੱਚ ਬਿਠਾ ਲਓ ਜਾਂ ਆਪਣੇ ਪਿੱਛੇ ਖੜੇ ਕਰ ਲਓ। 2-3 ਨੰਬਰ ਦੇ ਉੱਤੇ ਜੇਕਰ ਤੁਸੀਂ ਬਿਲਕੁਲ ਹੀ ਸੇਫ ਹੋਣਾ ਚਾਹੁੰਦੇ ਹੋ ਤਾਂ ਤੁਹਾਨੂੰ ਟਾਈਪਿੰਗ ਸੈਂਟਰ ਜਦੋਂ ਵੀ ਤੁਹਾਡੀ ਹੁਣ ਜਿਨ੍ਹਾਂ ਦਾ ਟੈਸਟ ਦੇਣਾ ਉਹਨੂੰ ਤਾਂ ਮੇਰੇ ਅਕੋਰਡਿੰਗ ਹੁਣੇ ਹੀ 1 ਮਹੀਨੇ ਦੇ ਲਗਭਗ ਆਪਣਾ ਲਗਾ ਲੈਣਾ ਚਾਹੀਦਾ ਵਾ, ਕਿਉਂਕਿ ਅਗਰ ਜੁਲਾਈ ਅਗਸਤ ਦੇ ਵਿੱਚ ਐਗਜ਼ਾਮ ਹੁੰਦਾ ਤਾਂ ਤੁਸੀਂ ਪਹਿਲਾਂ ਤੋਂ ਤਿਆਰ ਹੋਵੋਗੇ। ਕਿਉਂਕਿ ਟਾਈਪਿੰਗ ਟੈਸਟ ਦੇ ਸੈਂਟਰ ਦੇ ਵਿੱਚ ਜਦੋਂ ਤੁਸੀਂ ਜਾਓਗੇ ਤਾਂ ਤੁਹਾਨੂੰ ਥੋੜ੍ਹਾ ਜਿਹਾ ਅੰਦਾਜ਼ਾ ਹੋਏਗਾ ਅਤੇ ਉਸ ਮਾਹੌਲ ਦੇ ਅਨੁਸਾਰ ਤੁਸੀਂ ਆਪਦੇ ਆਪ ਨੂੰ ਢਾਲ ਲਓਗੇ। ਪਰ ਜਿਨ੍ਹਾਂ ਦਾ ਅਗਰ ਲੱਗਦਾ ਵਾ, ਜਿਹੜੇ ਕੈਂਡੀਡੇਟਸ ਨੂੰ ਲੱਗਦਾ ਵਾ ਕਿ ਹਾਂ ਨਹੀਂ ਅਜੇ ਫਿਲਹਾਲ ਨਹੀਂ ਆ, ਟਾਈਪਿੰਗ ਦੀ ਉਹਦੀ ਡੇਟ ਦੀ ਵੇਟ ਕਰ ਰਹੇ ਨੇ, ਕੋਈ ਗੱਲ ਨਹੀਂ, ਜਦੋਂ ਤੁਹਾਨੂੰ ਟਾਈਪਿੰਗ ਦੀ ਡੇਟ ਆ ਵੀ ਜਾਏਗੀ ਤਾਂ ਵੀ ਤੁਹਾਨੂੰ ਥੋੜ੍ਹਾ ਬਹੁਤ ਟਾਈਮ ਤਾਂ ਮਿਲੇਗਾ। ਤਾਂ ਉਸ ਦਿਨ ਤੁਸੀਂ ਕੋਸ਼ਿਸ਼ ਕਰੋ, ਚਾਹੇ ਤੁਹਾਨੂੰ 10 ਦਿਨ ਮਿਲਣ, 15 ਮਿਲਣ, 20 ਦਿਨ ਮਿਲਣ, ਤਾਂ ਟਾਈਪਿੰਗ ਸੈਂਟਰ ਜ਼ਰੂਰ ਜੁਆਇਨ ਕਰਿਓ। ਤਾਂ ਉਹਦੇ ਨਾਲ ਤੁਹਾਡਾ ਇੱਕ ਡਰ ਖੁੱਲ੍ਹ ਜਾਏਗਾ, ਠੀਕ ਆ। ਸੋ ਇਹਨੂੰ ਡਰ, ਇਹ ਵਾਲੀ ਜਿਹੜੀ ਇਹਨਾਂ ਨੇ ਗੱਲ ਕਹੀ ਹੈ ਕਿ ਡਰ ਜਾਂਦਾ ਵਾ ਐਕਸਪੀਰੀਅੰਸ ਕੈਂਡੀਡੇਟ ਵੀ। ਸੋ ਜਿਹੜੇ ਕੈਂਡੀਡੇਟਸ ਨੇ ਟਾਈਪਿੰਗ ਸੈਂਟਰ ਦੇ ਵਿੱਚ 15-20 ਦਿਨ ਲਗਾਏ ਹੋਏ ਨੇ, ਚਾਹੇ 1 ਮਹੀਨਾ ਲਗਾਇਆ ਹੋਇਆ, ਉਹਨੂੰ ਉਹ ਚੀਜ਼ ਤੋਂ ਬਿਲਕੁਲ ਵੀ ਡਰ ਨਹੀਂ ਲੱਗੇਗਾ, ਠੀਕ ਆ। ਸੋ ਇੱਕ ਟਾਈਮ ਦਾ ਸੈਕਿੰਡ ਚੱਲਦਾ ਆ, ਉਹਨਾਂ ਨੂੰ ਦੇਖ ਕੇ ਲੱਗਦਾ ਕਿ ਹੋਰ ਫਾਸਟ ਕਰ ਰਹੇ ਨੇ ਬਟ ਮਿਸਟੇਕ ਹੋ ਜਾਂਦੀ। ਸੋ ਥੋੜ੍ਹਾ ਜਿਹਾ ਇਹਦਾ ਮਤਲਬ ਕਿ ਇਹ ਕੈਂਡੀਡੇਟ ਥੋੜ੍ਹੇ ਘਬਰਾ ਗਏ ਸੀ ਉਸ ਟਾਈਮ ਦੇ ਉੱਤੇ, ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਉਸ ਟਾਈਮ ਦੇ ਉੱਤੇ ਸ਼ਾਇਦ ਇਹਨਾਂ ਨੇ ਪਹਿਲਾਂ ਉਸਦੀ ਪ੍ਰੈਕਟਿਸ ਨਹੀਂ ਕੀਤੀ ਹੋਵੇਗੀ। ਜਿੰਨਾ ਈਜ਼ੀ ਲੱਗਦਾ ਪੇਪਰ ਓਨਾ ਹੈ ਨਹੀਂ। ਜਦ ਮੈਂ ਪੇਪਰ ਦਿੱਤਾ ਸੀ ਉਸ ਟਾਈਮ ਟੀਚਰ ਕਹਿ ਰਹੇ ਸੀ ਕਿ ਇਸ ਹਾਲ 'ਚ ਸਿਰਫ 2 ਸਟੂਡੈਂਟ ਦਾ ਪੇਪਰ ਕਲੀਅਰ ਹੋਇਆ, ਮੇਰਾ ਰਿਆਤ 'ਚ ਆਇਆ ਸੀ। ਸੋ ਰਿਆਤ ਬਾਹਰ ਕਰਕੇ ਇੱਕ ਆਪਣਾ ਹੈਗਾ ਵਾ ਸੀਗਾ ਸੈਂਟਰ ਆਇਆ ਵਾ ਸੀ ਇਹਨਾਂ ਦਾ, ਰੋਪੜ ਦੇ ਵਿੱਚ ਕਾਲਜ ਆ, ਤਾਂ ਉੱਥੇ ਇਹਨਾਂ ਦਾ ਸੈਂਟਰ ਆਇਆ ਸੀ। ਸੋ ਇਹੀ ਆ ਕਿ ਸੈਂਟਰ ਅਲੱਗ-ਅਲੱਗ ਬਣੇ ਸੀਗੇ, ਠੀਕ ਆ। ਇਹੀ ਬੈਨੀਫਿਟ ਤੁਹਾਨੂੰ ਹੋਊਗਾ ਕਿ ਕਈ ਵਾਰ ਕੁਛ ਤੁਹਾਨੂੰ ਰਲਦੇ ਮਿਲਦੇ ਰਿਵਿਊ ਮਿਲਣਗੇ, ਪਰ ਹਰੇਕ ਕੈਂਡੀਡੇਟ ਆਪਣਾ ਐਕਸਪੀਰੀਅੰਸ ਸ਼ੇਅਰ ਕਰਦਾ ਹੁੰਦਾ ਕਿ ਉੱਥੇ ਇਹ ਚੀਜ਼ ਹੁੰਦੀ ਆ ਅਤੇ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਤੁਸੀਂ ਬਸ ਇਹਦੇ ਵਿੱਚ ਪੋਜ਼ੀਟਿਵ ਇਹ ਚੀਜ਼ ਇਹੀ ਲੈ ਸਕਦੇ ਹੋ ਕਿ ਜਿਹੜਾ ਇਹਨਾਂ ਨੇ ਦੱਸਿਆ ਕਿ ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ ਵਾ ਕਿ ਜਦੋਂ ਉਸ ਟਾਈਮ ਦੇ ਉੱਤੇ ਬਹੁਤ ਡਰ ਲੱਗਦਾ ਵਾ ਤਾਂ ਰਾਈਟ ਕੀ ਪ੍ਰੈਸ ਨਹੀਂ ਹੁੰਦੀਗੀ, ਤਾਂ ਸਭ ਦੇ ਕੀਬੋਰਡ ਟਿਕ ਟਿਕ, ਬਸ ਉਹੀ ਆ ਜਦੋਂ ਕੀਬੋਰਡ ਟਿਕ ਟਿਕ ਕਰਦੇ ਆ ਤੁਹਾਨੂੰ ਇਹ ਚੀਜ਼ ਦੀ ਪ੍ਰੈਕਟਿਸ ਬਹੁਤ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਸਾਰੇ ਕੈਂਡੀਡੇਟ ਨੂੰ ਉਦੋਂ ਬਿਨਾਂ ਤਿਆਰੀ ਤੋਂ ਚਲੇ ਗਏ ਸੀ, ਬਿਨਾਂ ਕੀਬੋਰਡ ਸਾਊਂਡ ਪ੍ਰੈਕਟਿਸ ਤੋਂ। ਨੈਕਸਟ ਆ ਗਿਆ ਜੀ ਹੁਣ। ਸੋ ਇਹ ਕਹਿੰਦੇ ਆ ਜੀ ਆਪਣੇ ਅਗਲੇ ਕੈਂਡੀਡੇਟ ਨੇ, ਇਹਨਾਂ ਨੇ ਜੀ ਥਾਪੜ ਦੇ ਵਿੱਚ ਥਾਪਰ ਕਾਲਜ ਦੇ ਵਿੱਚ ਹੀ ਇਹਨਾਂ ਨੇ ਐਡਵੋਕੇਟ ਜਰਨਲ ਦਾ ਐਗਜ਼ਾਮ ਦਿੱਤਾ ਸੀ, ਕਲੀਅਰ ਹੋ ਗਿਆ ਸੀ ਇਹਨਾਂ ਦਾ ਐਗਜ਼ਾਮ। ਇਹ ਕਹਿੰਦੇ ਜੀ ਵੀਰ ਜੀ ਮੇਰੇ ਐਕਸਪੀਰੀਅੰਸ ਨਾਲ 31 ਵਾਲਾ ਵੀ ਟੈਸਟ, ਦੇਖੋ ਇਹਨਾਂ ਨੇ ਕਿੰਨਾ ਵਧੀਆ ਗੱਲ ਰੱਖੀ ਹੈ ਕਿ 31 ਵਾਲਾ ਵੀ ਟੈਸਟ ਕਲੀਅਰ ਕਰ ਸਕਦਾ। ਬਸ 2 ਗੱਲਾਂ, ਇੱਕ ਦੂਜਿਆਂ ਦੀ ਟਾਈਪਿੰਗ ਵੱਲ ਧਿਆਨ ਨਹੀਂ ਦੇਣਾ ਤੇ ਇੱਕ ਉਹਨਾਂ ਦੀ ਸਪੀਡ ਤੇ ਆਵਾਜ਼। ਮਤਲਬ ਸਪੀਡ ਜਦੋਂ ਨਾਰਮਲੀ ਆ ਨਾ, ਜਦੋਂ ਜ਼ਿਆਦਾ ਮਤਲਬ ਕੀਬੋਰਡ ਲਗਾਤਾਰ ਟਾਈਪ ਹੋਣਗੇ ਤਾਂ ਉਹਦੇ ਵਿੱਚ ਤੁਹਾਨੂੰ ਇਦਾਂ ਲੱਗੂਗਾ ਕਿ ਹਾਂ ਬਹੁਤ ਤੇਜ਼ ਟਾਈਪ ਹੋ ਰਹੀ ਹੈ ਬਹੁਤ, ਬਟ ਐਕਚੁਅਲ ਦੇ ਵਿੱਚ ਤੇਜ਼ ਨਹੀਂ ਹੁੰਦੀ ਜਦੋਂ ਉਹ ਲਗਾਤਾਰ ਕੀਬੋਰਡ ਟਾਈਪ ਕਰ ਰਹੇ ਹੁੰਦੇ ਨੇ ਸਾਰੇ। ਸੋ ਉਹਦੀ ਆਵਾਜ਼ ਹੀ ਇਸ ਤਰ੍ਹਾਂ ਗੂੰਜ ਰਹੀ ਹੁੰਦੀ ਆ ਕਿ ਐਂ ਲੱਗਦਾ ਹੁੰਦਾ ਕਿ ਬਹੁਤ ਤੇਜ਼ ਟਾਈਪ ਹੋ ਰਿਹਾ, ਠੀਕ ਆ। ਸੋ ਇਦਾਂ ਲੱਗਦਾ ਜਿਵੇਂ ਰੇਲ ਗੱਡੀ ਚੱਲ ਰਹੀ ਆ। ਥੋੜਾ ਜਿਹਾ ਇਸ ਤਰ੍ਹਾਂ ਦੇ ਨਾਲ ਥੋੜੀ ਜਿਹੀ ਬੰਦੇ ਨੂੰ ਇਦਾਂ ਹੁੰਦਾ ਕਿ ਥੋੜਾ ਜਿਹਾ ਮਾਈਂਡ ਡਿਸਟਰੈਕਟ ਹੁੰਦਾ। ਪਰ ਜੇ ਤੁਹਾਡੀ ਘਰੇ ਬਹੁਤ ਵਧੀਆ ਤਰੀਕੇ ਦੇ ਨਾਲ ਕੀਬੋਰਡ ਸਾਊਂਡ ਲਾ ਕੇ ਵਧੀਆ ਪ੍ਰੈਕਟਿਸ ਕੀਤੀ ਹੋਈ ਆ, ਜਾਂ ਟਾਈਪਿੰਗ ਸੈਂਟਰ ਦੇ ਵਿੱਚ ਤੁਸੀਂ ਜਾ ਕੇ ਟਾਈਪਿੰਗ ਦੀ ਵਧੀਆ ਤਿਆਰੀ ਕੀਤੀ ਹੋਈ ਆ, ਤਾਂ ਇਹਦਾ ਜ਼ੀਰੋ ਅਸਰ ਹੋਊਗਾ ਤੁਹਾਡੇ ਤੇ, ਬਿਲਕੁਲ ਜ਼ੀਰੋ ਅਸਰ ਹੋਊਗਾ। ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, ਬਿਲਕੁਲ ਵੀ ਅਸਰ ਨਹੀਂ ਪਏਗਾ ਜੇਕਰ ਤੁਸੀਂ ਵਧੀਆ ਤਰੀਕੇ ਨਾਲ ਘਰੇ ਹੀ ਪ੍ਰੈਕਟਿਸ ਕਰਕੇ ਗਏ ਹੋ। ਉੱਥੇ ਇੱਕਦਮ ਇੱਕ ਦਿਨ ਦੇ ਵਿੱਚ ਜੇ ਤੁਸੀਂ ਕਹਿੰਦੇ ਹੋ ਕਿ ਹਾਂ ਉੱਥੇ ਜਾ ਕੇ ਦੇਖ ਲਾਂਗੇ, ਤਾਂ ਇਹ ਚੀਜ਼ ਤੁਸੀਂ ਬਹੁਤ ਗਲਤ ਸੋਚਦੇ ਹੋ। ਪਹਿਲਾਂ ਤੋਂ ਆਪਦੀ ਤਿਆਰੀ ਰੱਖੋ, ਠੀਕ ਆ, ਜਦੋਂ ਤੁਸੀਂ ਪ੍ਰੈਕਟਿਸ ਕਰਦੇ ਹੋ। ਤੇ ਨਰਵਸ ਨਹੀਂ ਹੋਣਾ, ਠੀਕ ਆ। ਉਹਨਾਂ ਨੇ ਸਿੰਪਲ ਕਿਹਾ ਕਿ ਉਹਦੇ ਵੱਲ ਧਿਆਨ ਨਹੀਂ ਦੇਣਾ, ਨਰਵਸ ਨਹੀਂ ਹੋਣਾ। ਨਰਵਸਨੈਸ ਸਭ ਤੋਂ ਵੱਡਾ ਇਸ਼ੂ ਆ। ਅਗਰ ਤੁਸੀਂ ਇਸ ਤੇ ਕੰਟਰੋਲ ਕਰ ਗਏ ਤਾਂ ਟੈਸਟ 100% ਕਲੀਅਰ। ਬਸ ਸਿੰਪਲ ਇਹਨਾਂ ਨੋਰਮਲੀ ਉਹੀ ਚੀਜ਼ ਕਹਿਤੀ ਕਿ ਜੇਕਰ ਤੁਹਾਡੀ ਪ੍ਰੈਕਟਿਸ ਵਧੀਆ ਵਾ ਤੇ ਇਹ 2 ਚੀਜ਼ਾਂ ਦਾ ਤੁਸੀਂ ਧਿਆਨ ਦਿਓਗੇ ਤਾਂ ਆਰਾਮ ਦੇ ਨਾਲ ਤੁਸੀਂ 30-32 ਵਾਲਾ, ਸੋ 31 ਵਾਲਾ ਵੀ ਉਹਨਾਂ ਨੇ ਕਹਿਤਾ ਕਿ 31 ਵਾਲਾ ਵੀ ਟੈਸਟ ਕਲੀਅਰ ਕਰ ਸਕਦਾ। ਇਸ ਤੋਂ ਪਹਿਲਾਂ ਵੀ ਇੱਕ ਕਮੈਂਟ ਆਇਆ ਸੀ ਜਿਨ੍ਹਾਂ ਦੀ ਕਦੇ 30 ਦੀ ਸਪੀਡ ਵੀ ਨਹੀਂ, ਉਹਨਾਂ ਨੇ ਵੀ ਟੈਸਟ ਕਲੀਅਰ ਕਰ ਲਿਆ ਸੀ, ਕਿਉਂਕਿ ਕਾਰਨ ਇਹ ਸੀ ਉਹਨਾਂ ਨੇ ਆਫਲਾਈਨ ਵਧੀਆ ਤਿਆਰੀ ਕੀਤੀ ਹੋਈ ਸੀ ਤੇ 2 ਨੰਬਰ ਦੇ ਉੱਤੇ ਉਹ ਨਰਵਸ ਨਹੀਂ ਸੀ ਹੋਏ। ਸੋ ਇੱਕ ਇਹਨਾਂ ਦਾ ਮੈਸੇਜ ਆਇਆ ਹੋਇਆ ਸੁਖਵਿੰਦਰ ਸਿੰਘ ਜੀ ਦਾ, ਠੀਕ ਆ। ਇਹਨਾਂ ਦਾ ਟੈਲੀਗ੍ਰਾਮ ਦੇ ਉੱਤੇ ਹੀ ਮੈਨੂੰ ਮੈਸੇਜ ਆਇਆ ਸੀ, ਠੀਕ ਆ। ਸੋ ਉਹ ਕਹਿੰਦੇ ਜੀ ਹਾਂਜੀ, ਉਹਨਾਂ ਨੇ ਲਿਖਿਆ ਹੋਇਆ ਜੀ ਕਿ ਸਰ ਹੁਣ ਹੋਇਆ ਫ੍ਰੀ। ਸੋ ਇਹ ਫ੍ਰੀ ਹੋਈ ਸੀ ਉਦੋਂ। ਸੋ ਉਹਨਾਂ ਨੇ ਕਿਹਾ 2-3 ਵਾਰੀ ਇਹਨਾਂ ਨੇ ਟਾਈਪਿੰਗ ਟੈਸਟ ਦਿੱਤੇ ਆ। ਸੋ 2 ਤੇ ਆਪਣਾ PSSB ਦੇ ਸੀ, 2 ਟੈਸਟ ਦਿੱਤੇ ਹੋਏ ਨੇ ਇਹਨਾਂ ਨੇ PSSB ਦੇ। ਸਰ ਟਾਈਪਿੰਗ ਟੈਸਟ ਵਿੱਚ ਟਾਈਪਿੰਗ ਲਈ ਜੋ ਕੀਬੋਰਡ ਹੁੰਦੇ ਆ ਡੈਲ ਦੇ ਫਲੈਟ ਕੀਬੋਰਡ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਰਿਹਾ ਕਿ ਡੈਲ ਹੀ ਅਜੇ ਤੱਕ ਜਿੰਨੇ ਵੀ ਕੈਂਡੀਡੇਟ ਨੇ ਕਿਹਾ ਵਾ ਡੈਲ ਦੇ ਫਲੈਟ ਕੀਬੋਰਡ ਹੁੰਦੇ ਆ। ਕੀਬੋਰਡ ਬਹੁਤ ਵਧੀਆ ਕੁਆਲਿਟੀ ਦੇ ਹੁੰਦੇ ਆ। ਐਗਜ਼ਾਮ ਕਿਸੇ ਵਧੀਆ ਕਾਲਜ ਵਿੱਚ ਹੀ ਹੁੰਦਾ, ਚੰਡੀਗੜ੍ਹ ਸਾਈਡ,
ਕਿਸੇ ਵੀ ਕਾਲਜ 'ਚ ਹੋ ਸਕਦਾ। ਮੇਰੇ ਦੋਨੋਂ ਐਗਜ਼ਾਮ ਅਲੱਗ-ਅਲੱਗ ਕਾਲਜ 'ਚ ਹੋਏ ਸੀ, ਸੋ ਇਹਨਾਂ ਦੇ ਅਲੱਗ-ਅਲੱਗ ਹੋਏ ਸੀ। ਸੋ ਅੱਗੇ ਉਹ ਕਹਿੰਦੇ ਨੇ ਗੁਰਮੁਖੀ ਅੱਖਰ ਹੋ ਗਏ, ਉਹ 4-5 ਆਏ ਸੀ ਇਹਨਾਂ ਨੂੰ, ਠੀਕ ਆ। ਉਸ ਟਾਈਮ ਤੇ 4-5 ਸਿੰਬਲ ਹੁੰਦੇ, ਕੋਈ ਖਾਸ ਵੱਡਾ ਨਹੀਂ। ਇਸ ਤੋਂ ਵੱਧ ਤਾਂ ਤੁਹਾਨੂੰ ਜੇਕਰ ਤੁਸੀਂ ਪ੍ਰੈਕਟਿਸ ਕਰ ਰਹੇ ਹੋ ਐਗਜ਼ਾਮ ਪੋਰਟਲ ਸਕਸੈਸ ਪਲੱਸ ਤੇ ਖਿਲਾਰੇ, ਤੇ ਉਹਦੇ ਵਿੱਚ ਵੀ ਤੁਹਾਨੂੰ ਔਖੇ ਪੈਰੇ ਮਿਲਣਗੇ। ਸੋ ਔਖਿਆਂ ਦੀ ਵੀ ਤੁਸੀਂ ਨਾਲ ਦੀ ਨਾਲ ਤਿਆਰੀ ਰੱਖਣੀ ਆ। ਸੋ ਇਹਨਾਂ ਦੇ ਅਕੋਰਡਿੰਗ ਇਹਨਾਂ ਨੇ 3-4 ਵਾਰੀ ਟੈਸਟ ਦੇ ਚੁੱਕੇ ਆ। ਇਹ ਕਹਿੰਦੇ ਜੀ 4-5 ਗੁਰਮੁਖੀ ਅੱਖਰ ਹੁੰਦੇ ਨੇ, 4-5 ਵੱਧ ਤੋਂ ਵੱਧ ਸਿੰਬਲਸ ਆਉਂਦੀਆਂ, ਜ਼ਿਆਦਾ ਨਹੀਂ ਆਉਂਦੇ। ਪੈਰਾਗ੍ਰਾਫ ਵੀ ਠੀਕ ਹੁੰਦਾ। ਇੱਕ ਲੈਬ 'ਚ 40-50, ਸੋ ਇਹਨਾਂ ਨੇ ਵੀ 40-50 ਸਟੂਡੈਂਟ ਕਹਿਤਾ ਕਿ ਇੰਨੇ ਕੁ ਸਟੂਡੈਂਟ ਹੁੰਦੇ ਆ। ਸੋ ਟਿਕ ਟਿਕ ਦੀ ਆਵਾਜ਼ ਆਊਗੀ, ਜ਼ਿਆਦਾ ਸਟੂਡੈਂਟ ਕਰਕੇ ਆਵਾਜ਼ ਵੀ ਹੁੰਦੀ ਆ। ਜੋ ਸਟੂਡੈਂਟ ਫਸਟ ਟਾਈਮ ਟੈਸਟ ਦਿੰਦਾ ਤਾਂ ਟਾਈਪਿੰਗ ਟੈਸਟ ਬਹੁਤ ਹੀ ਜ਼ਿਆਦਾ ਨਰਵਸ ਹੋ ਜਾਂਦਾ ਵਾ ਆਵਾਜ਼ ਕਰਕੇ, ਟਾਈਪ ਕਰਦਾ ਕਰਦਾ ਆਪਣੀ ਲਾਈਨ ਹੀ ਭੁੱਲ ਜਾਂਦਾ। ਸੋ ਲਾਈਨ ਨਹੀਂ, ਤੁਸੀਂ ਇਹ ਚੀਜ਼ ਦਾ ਇਹੀ ਆ ਵੀ ਜੇਕਰ ਤੁਹਾਡੀ ਵਧੀਆ ਪ੍ਰੈਕਟਿਸ ਕੀਤੀ ਹੋਈ ਆ ਫਿਰ ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਸਟਾਫ ਬਹੁਤ ਵਧੀਆ ਸੀ ਸਰ, ਇੱਕ ਇੱਕ ਚੀਜ਼ ਆਪ ਆ ਕੇ ਦੱਸਦਾ ਸੀ। ਸੋ ਉਹ ਤੁਹਾਨੂੰ ਪੂਰਾ ਇੱਕ ਤਰ੍ਹਾਂ ਨਾਲ ਸਟਾਫ ਆ ਕੇ ਪੂਰਾ ਤੁਹਾਡੇ ਨਾਲ ਉਹ ਕਰੂਗਾ, ਠੀਕ ਆ, ਕੋਆਪਰੇਟ ਕਰੂਗਾ। ਸੋ ਬਹੁਤ ਇੱਕ ਜੋ ਬਹੁਤ ਜ਼ਰੂਰੀ ਗੱਲ ਆ ਕਿ ਉਹ ਆਪਾਂ ਨੂੰ ਪਹਿਲਾਂ ਟਾਈਮ ਦਿੰਦੇ ਆ ਵੀ ਆਪਾਂ ਆਪਣਾ ਕੀਬੋਰਡ ਚੈੱਕ ਕਰ ਲਓ, ਸਾਰੇ ਬਟਨ ਕੰਮ ਕਰ ਰਹੇ ਆ ਜਾਂ ਨਹੀਂ। ਅਗਰ ਕਿਸੇ ਕੀ ਵਿੱਚ ਪ੍ਰੋਬਲਮ ਆ ਤਾਂ ਆਪਾਂ ਸਟਾਫ ਨੂੰ ਦੱਸ ਕੇ ਪੀਸੀ ਚੇਂਜ ਕਰ ਸਕਦੇ ਹਾਂ। ਬਸ ਸਿੰਪਲ ਜੀ ਗੱਲ ਆ। ਜੇਕਰ ਤੁਹਾਨੂੰ ਲੱਗਦਾ ਕਿ ਹਾਂ ਥੋੜੀ ਕੀ ਲੇਟ ਪ੍ਰੈਸ ਹੋ ਰਹੀ ਆ ਜਾਂ ਕੋਈ ਕੀ ਨਹੀਂ ਪ੍ਰੈਸ ਹੋ ਰਹੀ, ਠੀਕ ਆ, ਸਪੈਸ਼ਲੀ ਜਿਹੜੇ ਉੱਪਰ ਵਾਲੇ ਸਿੰਬਲ ਹੁੰਦੇ ਨੇ ਉਹ ਤੁਸੀਂ ਜ਼ਰੂਰ ਧਿਆਨ ਨਾਲ ਉਹ ਕਰਕੇ ਦੇਖ ਲਿਓ, ਠੀਕ ਆ। ਜਿੱਦਾਂ ਕਿ ਮਤਲਬ ਸ਼ਿਫਟ ਦੇ ਨਾਲ ਆਲਟ ਸ਼ਿਫਟ ਦੇ ਨਾਲ ਜਦੋਂ ਗੁਰਮੁਖੀ ਸਿੰਬਲ ਪਾਉਣੇ ਹੁੰਦੇ ਆ ਉਹ ਦੇਖੋ, ਤੇ ਇੱਕ ਵਾਰੀ ਕੋਡਿੰਗ ਥੋੜੀ ਜਿਹੀ ਚੈੱਕ ਕਰ ਲਓ ਵੀ ਹਾਂ ਸਹੀ ਆ ਕਿ ਨਹੀਂ। ਵੈਸੇ ਤਾਂ 99% ਸਹੀ ਹੋਈ ਹੋਏਗੀ। ਸੋ ਕਈ ਵਾਰ ਕੋਈ ਕੀਬੋਰਡ ਦੇ ਵਿੱਚ ਦਿੱਕਤ ਅਗਰ ਹੋਊਗੀ ਤਾਂ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਜੂਗੀ, ਠੀਕ ਆ। ਸੋ ਇਹ ਸੀਗਾ ਜੀ ਆਪਣੇ ਰਿਵਿਊ, ਜਿਹੜੇ ਕਿ ਬਹੁਤ ਸਾਰੇ ਕੈਂਡੀਡੇਟਸ ਨੇ ਜੋ ਅਲੱਗ-ਅਲੱਗ ਜਗ੍ਹਾ ਤੋਂ ਆਪਾਂ ਨੂੰ ਮਿਲੇ ਨੇ, ਚਾਹੇ ਉਹਨਾਂ ਨੇ YouTube ਤੇ ਕਮੈਂਟ ਕੀਤਾ ਆਪਾਂ ਨੂੰ, ਚਾਹੇ ਕਿਸੇ ਵੀ ਕੈਂਡੀਡੇਟ ਨੇ ਆਪਾਂ ਨੂੰ ਪਰਸਨਲੀ ਜੋ ਟੈਲੀਗ੍ਰਾਮ ਤੇ ਮੈਸੇਜ ਕੀਤਾ ਉਹਨਾਂ ਨੇ, ਜਾਂ ਜਿੱਥੋਂ ਵੀ ਆਪਾਂ ਇਹ ਸੋਰਸ ਲਿਆ ਵਾ, ਜਿਹੜੇ ਵੀ ਆਪਣੇ ਚੈਨਲ ਤੋਂ ਆਪਣੇ ਕਮੈਂਟ ਬਾਕਸ ਤੋਂ ਆਪਾਂ ਸੋਰਸ ਲਿਆ, ਉਹਨਾਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ, ਠੀਕ ਆ ਜੀ। ਬਹੁਤ-ਬਹੁਤ ਧੰਨਵਾਦ ਆਪਣੇ ਜੀਕੇ ਅਕੈਡਮੀ ਪੰਜਾਬ ਵੱਲੋਂ। ਸੋ ਉਹਨਾਂ ਦੇ ਕਰਕੇ ਹੀ ਇਹਨਾਂ ਸਾਰੇ ਕੈਂਡੀਡੇਟਸ ਨੇ ਆਪਣਾ ਐਕਸਪੀਰੀਅੰਸ ਸ਼ੇਅਰ ਕੀਤਾ। ਸੋ ਨਵੇਂ ਕੈਂਡੀਡੇਟ ਇਹ ਚੀਜ਼ਾਂ ਦਾ ਧਿਆਨ ਰੱਖਣਗੇ ਕਿਉਂਕਿ ਇਹ ਚੀਜ਼ ਸਿਰਫ ਉਹੀ ਕੈਂਡੀਡੇਟ ਦੱਸ ਸਕਦਾ ਜਿਹਨੇ ਕਿ ਪਹਿਲਾਂ ਟੈਸਟ ਦਿੱਤਾ। ਸੋ ਹੁਣ ਕੋਸ਼ਿਸ਼ ਕਰੋ, ਇਹ ਆਪਣਾ ਪਹਿਲਾ ਪਾਰਟ ਸੀਗਾ, ਪਹਿਲਾ ਪਾਰਟ ਆਪਾਂ ਬਣਾ ਦਿੱਤਾ ਹੋਇਆ, ਠੀਕ ਆ। ਇਹਦੇ ਉੱਤੇ ਕਿ ਜਿਹੜੇ ਕੈਂਡੀਡੇਟ ਆ, ਜੇਕਰ ਕਿਸੇ ਹੋਰ ਵੀ ਕੈਂਡੀਡੇਟ ਨੇ ਪਹਿਲਾਂ ਕਿਤੇ ਟੈਸਟ ਦਿੱਤਾ ਜਾਂ ਇਹਦੇ ਵਿੱਚ ਇਹਨਾਂ ਕੈਂਡੀਡੇਟਸ ਦੇ ਵਿੱਚ ਤੁਹਾਨੂੰ ਕੋਈ ਇਦਾਂ ਲੱਗਦਾ ਕਿ ਹਾਂ ਇਸ ਤਰ੍ਹਾਂ ਦੀ ਗੱਲ ਵੀ ਹੋ ਸਕਦੀ ਆ ਜਿਹੜੀ ਮਿਸ ਹੋ ਗਈ ਹੋਈ ਆ, ਤਾਂ ਪਲੀਜ਼ ਉਹ ਆਪਾਂ ਨੂੰ ਦੂਜੇ ਪਾਰਟ ਦੇ ਵਿੱਚ ਆਪਾਂ ਮੈਂਸ਼ਨ ਕਰਾਂਗੇ। ਪਲੀਜ਼ ਉਹ ਮੈਨੂੰ ਮੈਸੇਜ ਕਰੋ, ਚਾਹੇ ਟੈਲੀਗ੍ਰਾਮ ਦੇ ਉੱਤੇ ਤੁਸੀਂ ਜਾਓਗੇ, ਉੱਥੇ ਮੇਰੀ ਆਈਡੀ ਦਿੱਤੀ ਹੋਈ ਆ ਟੈਲੀਗ੍ਰਾਮ ਚੈਨਲ ਆਪਣੇ ਜੀਕੇ ਅਕੈਡਮੀ 'ਚ ਜਾ ਕੇ ਉੱਥੇ ਮੈਨੂੰ ਮੈਸੇਜ ਕਰੋ, ਠੀਕ ਆ। ਜਾਂ ਤੁਸੀਂ ਇਸੇ ਸੇਮ ਵੀਡੀਓ ਦੇ ਨੀਚੇ ਤੁਸੀਂ ਆਪਣਾ ਕਮੈਂਟ ਬਾਕਸ ਦੇ ਵਿੱਚ ਆਪਣਾ ਐਕਸਪੀਰੀਅੰਸ, ਆਪਣਾ ਤਜਰਬਾ ਸ਼ੇਅਰ ਕਰ ਸਕਦੇ ਹੋ, ਜਿਹਦੇ ਨਾਲ ਕਿ ਨਵੇਂ ਕੈਂਡੀਡੇਟ ਜੋ ਹੁਣ ਤਿਆਰੀ ਕਰਨ ਰਹੇ ਨੇ ਉਹਨਾਂ ਨੂੰ ਵੀ ਫਾਇਦਾ ਮਿਲੇਗਾ, ਜਿਨ੍ਹਾਂ ਨੇ 2022 ਦੇ ਵਿੱਚ PSSB ਕਲਰਕ ਦੇਣਾ ਉਹਨਾਂ ਨੂੰ ਵੀ ਬੈਨੀਫਿਟ ਹੋਏਗਾ, ਠੀਕ ਆ ਜੀ। ਸੋ ਧੰਨਵਾਦ ਜੀ ਬਹੁਤ-ਬਹੁਤ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਸਬਸਕ੍ਰਾਈਬ ਕਰਕੇ ਜਾਇਓ ਕਿਉਂਕਿ ਆਪਾਂ ਜਿੰਨੀ ਵੀ ਹੈਲਪ ਹੋ ਰਹੀ ਹੈ ਆਪਣੇ ਚੈਨਲ ਤੋਂ ਹਰੇਕ ਦੀ ਕਰ ਰਹੇ ਹਾਂ। ਸੋ ਬਹੁਤ ਜ਼ਿਆਦਾ ਮੈਸੇਜ ਆ ਰਹੇ ਸੀ ਮੈਨੂੰ ਇਸ ਨੂੰ ਲੈ ਕੇ। ਸੋ ਜਿੰਨਾ ਵੀ ਮੈਨੂੰ ਇਦਾਂ ਲੱਗਿਆ ਕਿ ਹਾਂ ਜਿਹੜੇ ਕੈਂਡੀਡੇਟ ਨੇ ਪਹਿਲਾਂ ਟੈਸਟ ਦਿੱਤਾ ਉਹਨਾਂ ਤੋਂ ਬੈਟਰ ਤੁਹਾਨੂੰ ਕੋਈ ਵੀ ਐਕਸਪਲੇਨ ਨਹੀਂ ਕਰ ਸਕਦਾ, ਮੈਂ ਵੀ ਨਹੀਂ ਕਰ ਸਕਦਾ, ਕੋਈ ਤੁਹਾਨੂੰ ਟਾਈਪਿੰਗ ਸੈਂਟਰ ਵਾਲਾ ਵੀ ਨਹੀਂ ਕਰ ਸਕਦਾ, ਕਿਉਂਕਿ ਜਿਹਨੇ ਟੈਸਟ ਦਿੱਤਾ ਵਾ, ਪਹਿਲਾਂ ਦਿੱਤੇ ਹੋਏ ਨੇ ਟੈਸਟ, ਉਹੀ ਤੁਹਾਨੂੰ ਸਹੀ ਤਰੀਕੇ ਦੇ ਨਾਲ ਗਾਈਡ ਕਰ ਸਕਦਾ, ਠੀਕ ਆ ਜੀ। ਹੁਣ ਆਪਣਾ ਇਸ ਚੀਜ਼ ਦਾ ਤੁਸੀਂ ਮੇਨ ਧਿਆਨ ਰੱਖਣਾ ਵਾ। ਸੋ ਠੀਕ ਆ ਜੀ, ਹੁਣ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਮੈਸੇਜ ਜ਼ਰੂਰ ਕਰਨਾ ਉਹ ਕੈਂਡੀਡੇਟ ਨੇ। ਸੋ ਜੀਕੇ ਦੀ ਜੇਕਰ ਤੁਸੀਂ ਤਿਆਰੀ ਕਰਨੀ ਆ, ਠੀਕ ਆ, ਪੰਜਾਬ ਜੀਕੇ, ਸੋ ਮਾਡਰਨ ਹਿਸਟਰੀ ਤੇ ਪੋਲਿਟੀ ਤੇ ਸਟੈਟਿਕ ਜੀਕੇ ਦੀਆਂ ਕਲਾਸਾਂ ਆਪਣੀਆਂ ਚੱਲ ਰਹੀਆਂ ਨੇ, ਸਾਰੀਆਂ ਚੱਲ ਰਹੀਆਂ ਨੇ। ਕਾਫੀ ਹੱਦ ਤੱਕ ਆਪਾਂ ਸਿਲੇਬਸ ਇਹਦਾ ਕੰਪਲੀਟ ਕਰ ਚੁੱਕੇ ਹਾਂ। ਸੋ ਕੁਛ ਮਾਡਰਨ ਹਿਸਟਰੀ ਦਾ ਤਾਂ ਆਪਾਂ 90% ਕਰ ਚੁੱਕੇ ਹਾਂ, ਇਹਦਾ ਵੀ ਆਪਾਂ 70-80% ਕਰ ਚੁੱਕੇ ਹਾਂ। ਸੋ ਜਿਹੜੇ ਆਪਣੀ ਪੋਲਿਟੀ ਹੋ ਗਈ, ਪੋਲਿਟੀ ਵੀ ਆਪਾਂ 70% ਆਲਰੇਡੀ ਕੰਪਲੀਟ ਕਰ ਚੁੱਕੇ ਹਾਂ। ਸੋ ਜਿਹੜੇ ਵੀ ਆਪਣੇ ਸਬਜੈਕਟ ਪੂਰੇ ਹੋਏ ਨੇ, ਸੋ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਵੀ ਸਬਜੈਕਟ ਆਪਾਂ ਇਸ ਮਹੀਨੇ ਦੇ ਵਿੱਚ ਕਾਫੀ ਹੱਦ ਤੱਕ ਜੂਨ ਦੇ ਵਿੱਚ ਆਪਾਂ ਨੇੜੇ ਲਗਾ ਦੇਵਾਂਗੇ। ਸੋ ਉਸ ਤੋਂ ਬਾਅਦ ਆਪਣੀ ਇੱਕ PSSB ਦੀ ਜੋ PYQ ਚੱਲ ਰਹੀ ਆ, PSSB ਦੀ PYQ ਜੀਕੇ ਚੱਲ ਰਹੀ ਆ, ਜਿਹਨੂੰ ਆਪਾਂ ਮੌਕ ਟੈਸਟ ਵਜੋਂ ਕਰ ਰਹੇ ਹਾਂ, ਸੇਮ ਟੂ ਸੇਮ, ਠੀਕ ਆ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਆਪਣਾ ਕੰਟੈਂਟ ਹੁੰਦਾ ਵਾ ਸਾਰਾ, ਠੀਕ ਆ, ਚਾਹੇ ਉਹ ਆਪਣੀਆਂ ਕਲਾਸਾਂ ਨੇ, ਚਾਹੇ ਆਪਣਾ ਉਹ PDF ਆ। PDF ਤੁਹਾਨੂੰ ਟੈਲੀਗ੍ਰਾਮ ਤੇ ਮਿਲਦੀ ਆ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ, ਜੇਕਰ ਤੁਹਾਨੂੰ ਵਧੀਆ ਲੱਗੇ ਤਾਂ ਤੁਸੀਂ ਸ਼ੇਅਰ ਜ਼ਰੂਰ ਕਰਨਾ ਵਾ, ਠੀਕ ਆ ਜੀ। ਧੰਨਵਾਦ ਜੀ।